ਵੇਲੇ 2:08 ਪ੍ਰੋਗਰਾਮ ਹਰਜਿੰਦਰ ਗਿੱਲ ਸ਼ੋ। ਅੱਜ ਦਾ ਪ੍ਰੋਗਰਾਮ ਕਾਫੀ ਬਿਜ਼ੀ ਹੋਣਾ ਜੀ। ਅਲੱਗ-ਅਲੱਗ ਸਾਡੇ ਸੈਗਮੈਂਟਸ ਹੋਣਗੇ ਜਿਨ੍ਹਾਂ ਦੇ ਵਿੱਚ ਵੱਖ-ਵੱਖ ਸਾਡੀਆਂ ਇੰਟਰਵਿਊਜ਼ ਦੇ ਨਾਲ ਸਾਡੇ ਸੈਗਮੈਂਟਸ ਉਹ ਪੇਸ਼ ਕਰਨੇ ਆ। ਸੋ ਇਸੇ ਲੜੀ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਲੈ ਕੇ ਚੱਲਦੇ ਹਾਂ ਅਸੀਂ ਭਾਰਤ ਦੇ ਵਿੱਚ ਇਸ ਵੇਲੇ ਇੰਡੀਆ ਦੇ ਵਿੱਚ ਜੋ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਵਿੱਚ ਜੋ ਇਕੁਏਸ਼ਨ ਬਣੀਆਂ ਹੋਈਆਂ ਨੇ, ਸਿਆਸਤ ਕਾਫੀ ਭਖੀ ਹੋਈ ਹੈ। ਸੋ ਜੇ ਗੱਲ ਕਰੀਏ ਤਾਂ ਇਸ ਵੇਲੇ ਜਿੱਥੇ ਲੋਕ ਸਭਾ ਇਲੈਕਸ਼ਨਸ ਨੂੰ ਲੈ ਕੇ ਵੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਵੱਖ-ਵੱਖ ਪਾਰਟੀਜ਼ ਵੱਲੋਂ ਆਰੰਭੀਆਂ ਗਈਆਂ ਨੇ, ਤਾਂ ਉਸੇ ਤਿਆਰੀ ਤਹਿਤ ਕਹਿ ਲਈਏ ਜਾਂ ਫਿਰ ਉਹਨੂੰ ਤਿਆਰੀ ਨੂੰ ਕਿਸ ਤਰੀਕੇ ਦੇ ਨਾਲ ਹੋਰ ਬਿਹਤਰ ਜਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੋਰ ਜ਼ਿਆਦਾ ਸ਼ਾਰਪ ਕਰਨਾ ਹੈ, ਤਾਂ ਵੱਖ-ਵੱਖ ਪਾਰਟੀਜ਼ ਆਪਣੇ ਵੱਲੋਂ ਕੋਈ ਨਾ ਕੋਈ ਐਫਰਟ ਕਰ ਰਹੇ ਨੇ। ਅਤੇ ਕਿਹਾ ਜਾ ਰਿਹਾ ਕਿ ਜੋ ਇਸ ਵੇਲੇ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੈ ਉਹ ਵੀ ਇੱਕ ਸਿਆਸਤ ਦਾ ਇੱਕ ਬਹੁਤ ਵੱਡਾ ਇੱਕ ਪੈਂਤਰਾ ਉਹਦੇ ਰੂਪ ਦੇ ਵਿੱਚ ਵੀ ਕੁਛ ਲੋਕ ਉਹਨੂੰ ਦੇਖ ਰਹੇ ਨੇ। ਕਈ ਲੋਕ ਉਹਨੂੰ ਇੱਕ ਸਰਕਾਰਾਂ ਦੀ ਜਾਂ ਫਿਰ ਜਿਹੜੀ ਆਪਣੀ ਪਾਵਰ ਦੀ ਜਿਹੜੀ ਇਸਤੇਮਾਲ ਕਰਨ ਦੀ ਗੱਲ ਕਰਦੇ ਹਾਂ ਉਹਦੇ ਉਸ ਰੂਪ 'ਤੇ ਦੇਖ ਰਹੇ ਨੇ। ਕੋਈ ਲੋਕ ਇਸ ਤਰੀਕੇ ਦੇ ਨਾਲ ਦੇਖ ਰਹੇ ਨੇ ਕਿ ਜਿੱਦਾਂ ਦਾ ਮਰਜ਼ੀ ਕੋਈ ਪੋਜੀਸ਼ਨ ਹੋਵੇ, ਜਿਹੜਾ ਮਰਜ਼ੀ ਅਹੁਦਾ ਹੋਵੇ ਤੁਹਾਡਾ, ਜਦੋਂ ਕਾਨੂੰਨ ਦਾ ਸ਼ਿਕੰਜਾ ਤੁਹਾਡੇ ਉੱਤੇ ਪੈਂਦਾ ਤਾਂ ਫਿਰ ਉਹ ਨਹੀਂ ਦੇਖਦੇ ਕਿ ਕੌਣ ਮੁੱਖ ਮੰਤਰੀ ਹੈ ਅਤੇ ਕੌਣ ਕੋਈ ਆਮ ਸਧਾਰਨ ਨਾਗਰਿਕ ਹੈ। ਸੋ ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਡਾਇਮੈਂਸ਼ਨਸ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਾਡੇ ਸਾਹਮਣੇ ਆਈਆਂ ਨੇ, ਔਰ ਇਹਦੇ ਬਾਰੇ 'ਚ ਵਿਸ਼ੇਸ਼ ਗੱਲਬਾਤ ਕਰਨ ਦੇ ਲਈ ਆਪਾਂ ਤੁਹਾਡੇ ਨਾਲ ਜੁੜਾਂਗੇ। ਸਾਡਾ ਇੱਕ ਕੁਛ ਮਿੰਟ ਦਾ ਖਾਸ ਸੈਗਮੈਂਟ ਜਿਹਦੇ ਵਿੱਚ ਇਨਸਾਈਡ ਸਟੋਰੀ ਭੁਪਿੰਦਰ ਹੋਰੀ ਸਾਡੇ ਨਾਲ ਨੇ, ਅਤੇ ਨਾਲ ਦੀ ਨਾਲ ਵਿਸ਼ੇਸ਼ ਤੌਰ ਦੇ ਉੱਤੇ ਅੱਜ ਦੀ ਸਾਡੀ ਗੱਲਬਾਤ ਦੇ ਵਿੱਚ ਸਾਥ ਦੇਣਗੇ ਚੀਫ ਐਡੀਟਰ ਟਾਈਮਜ਼ ਨਾਓ ਤੋਂ ਪ੍ਰਦੀਪ ਦੱਤਾ ਹੋਰੀ, ਜਿਹੜੇ ਇਸ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਵਾਲੀ ਖਬਰ ਨੂੰ ਖਾਸ ਤੌਰ ਦੇ ਉੱਤੇ ਸਾਡੇ ਸਰੋਤਿਆਂ ਦੇ ਲਈ ਪਹੁੰਚਦੀ ਕਰਨ ਦੇ ਲਈ ਵਿਸ਼ੇਸ਼ ਤੌਰ 'ਤੇ ਸਾਡੇ ਨਾਲ ਜੁੜੇ ਨੇ। ਸੋ ਉਹਨਾਂ ਨਾਲ ਗੱਲਬਾਤ ਹੋਏਗੀ। ਪਹਿਲਾਂ ਆਪਾਂ ਚੱਲਦੇ ਹਾਂ ਭੁਪਿੰਦਰ ਹੋਰਾਂ ਦੇ ਕੋਲ ਇਨਸਾਈਡ ਸਟੋਰੀ ਦੇ ਵਿੱਚ। ਭੁਪਿੰਦਰ ਜੀ, ਬਹੁਤ-ਬਹੁਤ ਸਵਾਗਤ ਤੁਹਾਡਾ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਹਰਜਿੰਦਰ ਜੀ, ਸਾਰੇ ਸ਼ਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਐਂਡ ਗੁੱਡ ਆਫਟਰਨੂਨ, ਔਰ ਮੇਰੀ ਤਰਫੋਂ ਹੋਲੀ ਐਂਡ ਹੋਲਾ ਮਹੱਲਾ ਦੀ ਲੱਖ-ਲੱਖ ਵਧਾਈਆਂ ਜੀ। ਬਿਲਕੁਲ ਜੀ, ਸਾਡੇ ਵੱਲੋਂ ਵੀ ਸਾਰਿਆਂ ਦੇ ਲਈ ਬਹੁਤ-ਬਹੁਤ ਮੁਬਾਰਕਬਾਦ। ਤੇ ਨਾਲ ਹੀ ਆਪਾਂ ਇਸ ਤੋਂ ਪਹਿਲਾਂ ਕਿ ਮੈਂ ਪ੍ਰਦੀਪ ਜੀ ਦੇ ਕੋਲ ਚੱਲਾਂ, ਥੋੜ੍ਹਾ ਜਿਹਾ ਤੁਸੀਂ ਦੱਸਣਾ ਚਾਹੁੰਦੇ ਹੋਵੋ ਪ੍ਰਦੀਪ ਜੀ ਬਾਰੇ, ਔਰ ਕਾਫੀ ਲੰਬੇ ਸਮੇਂ ਤੋਂ ਜਿੱਥੇ ਮੀਡੀਆ ਦੇ ਨਾਲ ਜੁੜੇ ਹੋਏ ਨੇ, ਜਰਨਲਿਸਟ ਦੇ ਤੌਰ ਦੇ ਉੱਤੇ ਸੇਵਾਵਾਂ ਨਿਭਾਉਂਦੇ ਆ ਰਹੇ ਨੇ, ਤੁਹਾਡੇ ਕਾਫੀ ਕਲੋਜ਼ ਨੇ ਔਰ ਲੰਬੇ ਸਮੇਂ ਤੋਂ ਇਸ ਫੀਲਡ ਦੇ ਵਿੱਚ ਜਦੋਂ ਆਪਾਂ ਅਸੈਸਮੈਂਟ ਦੀ ਗੱਲ ਕਰਦੇ ਹਾਂ, ਇੱਕ ਆਪਣੀ ਤਰ੍ਹਾਂ ਦੀ ਪੱਤਰਕਾਰਤਾ ਦੀ ਗੱਲ ਕਰਦੇ ਹਾਂ, ਤਾਂ ਪ੍ਰਦੀਪ ਹੋਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ? ਹਰਜਿੰਦਰ ਜੀ, ਪ੍ਰਦੀਪ ਜੀ ਟਾਈਮਸ ਨਾਓ ਦੇ ਇੱਕ ਗੱਦਾਵਰ ਔਰ ਤੇਜ਼ ਤਰਾਰ ਐਡੀਟਰ ਹੈਗੇ, ਔਰ ਰਿਪੋਰਟਿੰਗ ਬਹੁਤ ਵਧੀਆ ਕਰਦੇ ਆ। ਤੁਸੀਂ ਕਦੇ ਵੀ ਟੀਵੀ 'ਚ ਦੇਖੋ, ਇਹਨਾਂ ਨੇ ਬੁਲਟ ਪ੍ਰੂਫ ਜੈਕਟ ਪਾਈ ਹੁੰਦੀ ਆ, ਔਰ ਜਗ੍ਹਾ ਜਗ੍ਹਾ ਭਾਵੇਂ ਗੋਲੀ ਚੱਲ ਰਹੀ ਹੋਵੇ, ਭਾਵੇਂ ਬੰਬ ਬਲਾਸਟ ਹੋਵੇ, ਇਹ ਹਰ ਜਗ੍ਹਾ ਤੇ ਪਹਿਲੇ ਪੁੱਜੇ ਹੁੰਦੇ ਨੇ। ਤੇ ਅੱਜ ਇਹਨਾਂ ਨਾਲ ਗੱਲਬਾਤ ਕਰਕੇ ਅਸੀਂ ਕੇਜਰੀਵਾਲ ਹੋਣਾ ਦੀ ਜਿਹੜੀ ਇਹ ਇਸ ਟਾਈਮ ਸਿਚੁਏਸ਼ਨ ਬਣੀ ਹੋਈ ਹੈ ਔਰ ਲੋਕ ਸਭਾ ਇਲੈਕਸ਼ਨ ਦੇ ਉੱਪਰ ਇਹਦਾ ਕੀ ਅਸਰ ਰਹੇਗਾ, ਇਹਦੇ ਬਾਰੇ 'ਚ ਅੱਜ ਗੱਲਬਾਤ ਕਰਾਂਗੇ। ਪ੍ਰਦੀਪ ਜੀ, ਬਹੁਤ-ਬਹੁਤ ਸਵਾਗਤ ਹੈ ਜੀ ਹਰਜਿੰਦਰ ਗਿੱਲ ਸ਼ੋ ਦੇ ਵਿੱਚ। ਵੈਲਕਮ ਟੂ ਦ ਸ਼ੋ। ਸਤਿ ਸ਼੍ਰੀ ਅਕਾਲ ਜੀ, ਗੁੱਡ ਆਫਟਰਨੂਨ, ਔਰ ਹੋਲਾ ਮਹੱਲਾ ਦੀ ਸਭ ਨੂੰ ਮੁਬਾਰਕ, ਤੇ ਸ਼ਰੋਤਾਵਾਂ ਨੂੰ ਖਾਸ ਕਰਕੇ ਜੀ। ਤੇ ਕਾਫੀ ਦੇਰ ਬਾਅਦ ਲਾਸਟ ਟਾਈਮ ਅਸੀਂ ਇਜ਼ਰਾਈਲ ਦੇ ਉੱਪਰ ਇਸ਼ੂ ਉੱਪਰ ਗੱਲ ਕੀਤੀ ਸੀ, ਅੱਜ ਫਿਰ ਤੁਹਾਡੇ ਸ਼ੋਅ 'ਚ ਆ ਕੇ ਅੱਛਾ ਲੱਗ ਰਿਹਾ ਸਰ। ਬਹੁਤ ਮਿਹਰਬਾਨੀ। ਸਾਨੂੰ ਖੁਦ ਬੜਾ ਖੁਸ਼ੀ ਹੋ ਰਹੀ ਹੈ ਕਿ ਜਿਸ ਲੈਵਲ ਦੀ ਪੱਤਰਕਾਰਤਾ ਦੀ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਡਟੇ ਹੋਏ ਹੋ ਜਿਸ ਤਰੀਕੇ ਦੇ ਨਾਲ। ਸਾਨੂੰ ਵੀ ਸਾਡੇ ਸਰੋਤਿਆਂ ਤੱਕ ਤੁਹਾਡੀ ਆਵਾਜ਼ ਦੇ ਜ਼ਰੀਏ ਅੱਜ ਦੀ ਜਿਹੜੀ ਇਹ ਤਾਜ਼ਾ ਸੂਰਤ ਹਾਲ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਪੋਲੀਟੀਕਲ ਹਲਕਿਆਂ ਦੀ ਗੱਲ ਕਰੀਏ, ਸਿਆਸੀ ਪਿੜ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਉੱਥੇ ਜਿਹੜਾ ਉਹ ਦੰਗਲ ਹੈ ਪੂਰਾ ਭਖ ਗਿਆ ਹੁਣ। ਅਤੇ ਜਿਵੇਂ ਮੈਂ ਟੱਚ ਬੇਸ ਕੀਤਾ ਸੀ ਸ਼ੁਰੂ ਦੇ ਵਿੱਚ, ਅਲੱਗ-ਅਲੱਗ ਡਾਇਮੈਂਸ਼ਨਸ ਤੋਂ ਇਸ ਗੱਲਬਾਤ ਨੂੰ ਦੇਖਿਆ ਸੋਚਿਆ ਜਾ ਰਿਹਾ। ਕੋਈ ਇਹਨੂੰ ਰਾਜਨੀਤੀ ਦਾ ਪੈਂਤੜਾ ਮੰਨਦਾ ਹੈ, ਕੋਈ ਇਹਨੂੰ ਸਰਕਾਰਾਂ ਦੀ ਜਿਹੜੀ ਧੱਕੇਸ਼ਾਹੀ ਮੰਨਦਾ ਹੈ, ਕੋਈ ਇਹਨੂੰ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਆਉਣਾ ਮੰਨਦਾ ਹੈ। ਔਰ ਇਹ ਖਾਸ ਤੌਰ ਦੇ ਉੱਤੇ ਅਸੀਂ ਪਹਿਲੀ ਵਾਰ, ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਇੰਡੀਆ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਇਲੈਕਟਿਡ ਚੀਫ ਮਿਨਿਸਟਰ ਨੂੰ ਗ੍ਰਿਫਤਾਰ ਕੀਤਾ ਗਿਆ ਹੋਵੇ ਈਡੀ ਦੇ ਵੱਲੋਂ। ਇੱਥੋਂ ਹੀ ਸ਼ੁਰੂਆਤ ਕਰੀਏ ਸਰ, ਓਪਨਿੰਗ ਰਿਮਾਰਕਸ। ਪ੍ਰਦੀਪ ਜੀ, ਪਹਿਲਾਂ ਤੁਹਾਡੇ ਰਿਮਾਰਕਸ ਲੈਂਦੇ ਹਾਂ, ਤਾਂ ਫਿਰ ਆਪਾਂ ਭੁਪਿੰਦਰ ਜੀ ਦੇ ਕੋਲੋਂ ਵੀ ਪੁੱਛਦੇ ਹਾਂ। ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਇਹ ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਸਿਟਿੰਗ ਚੀਫ ਮਿਨਿਸਟਰ ਨੂੰ ਅਰੈਸਟ ਕੀਤਾ ਗਿਆ। ਤੁਸੀਂ ਰਾਈਟਲੀ ਯੂ ਸੈਡ ਕਿ ਇਹਦੇ ਉੱਪਰ ਸਿਆਸਤ ਆਲਰੇਡੀ ਸ਼ੁਰੂ ਹੋ ਚੁੱਕੀ ਹੈ। ਅਸੀਂ ਦੇਖਿਆ ਲਗਾ ਜਗ੍ਹਾ ਜਗ੍ਹਾ ਤੇ ਇਸ ਟਾਈਮ ਪ੍ਰੋਟੈਸਟ ਚੱਲ ਰਹੇ ਨੇ, ਔਰ everybody is trying to look for the political benefit out of it। ਤੇ ਲੇਕਿਨ ਦੇਖੋ ਸਵਾਲ ਦੋ ਤਿੰਨ ਹੁੰਦੇ। ਵਨ, ਅਸੀਂ ਅਗਰ ਆਮ ਆਦਮੀ ਪਾਰਟੀ ਨਾਲ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਡਾਇਵਰਸ਼ਨਰੀ ਟੈਕਟਿਕਸ ਹਨ ਕੇਜਰੀਵਾਲ ਨੂੰ ਅਰੈਸਟ ਕਰਨਾ, ਕਿਉਂਕਿ ਸੁਪਰੀਮ ਕੋਰਟ ਵਿੱਚ ਕੇਸ ਆਇਆ ਸੀ ਇਲੈਕਟੋਰਲ ਬੌਂਡ ਨੂੰ ਲੈ ਕੇ। ਦੂਜਾ, ਉਹ ਕਹਿੰਦੇ ਨੇ ਕਿ ਇਹ ਡਿਕਟੇਟੋਰੀਅਲ ਐਟੀਟਿਊਡ ਹੈ, ਉਹ ਕਹਿੰਦੇ ਨੇ ਕਿ ਇਹ ਮਰਡਰ ਆਫ ਡੈਮੋਕ੍ਰੇਸੀ, ਇੱਕ ਸਿਟਿੰਗ ਚੀਫ ਮਿਨਿਸਟਰ ਨੂੰ ਅਰੈਸਟ ਕੀਤਾ। ਤੀਜਾ, ਲੇਕਿਨ ਸਵਾਲ ਪੈਦਾ ਇੱਕ ਹੁੰਦਾ ਜਿਹੜਾ ਇੰਪੋਰਟੈਂਟ ਕੁਐਸਚਨ ਜਿਹੜਾ ਰਹਿੰਦਾ ਹੈ, क्या anybody is above law even if he is a chief minister? ਲੋਕਾਂ ਦੀ ਅਕਸਰ ਜਿਹੜੀ ਹਿੰਦੁਸਤਾਨ ਵਿੱਚ, ਅਗਰ ਤੁਸੀਂ ਪਿਛਲੇ ਕਈ 75 ਵਰष ਤੋਂ ਗੱਲ ਕਰੋਗੇ ਨਾ, 75 ਸਾਲਾਂ ਤੋਂ ਇੱਕੋ ਗੱਲ ਹੁੰਦੀ ਸੀ, ਕਹਿੰਦੇ ਜੀ ਬੜੀ ਮਛਲੀ ਨਹੀਂ ਕभी ਪਕੜੀ ਜਾਂਦੀ। ਇਟਸ ਓਨਲੀ ਦ ਸਮਾਲ ਫਿਸ਼ ਦੈਟ ਇਜ਼ ਕੌਟ। ਬਿਗ ਫਿਸ਼ ਜਿਹੜੀ ਹੈ ਹਮੇਸ਼ਾ ਨਿਕਲ ਜਾਂਦੀ ਹੈ, ਵੱਡੀ ਮਛਲੀ ਨਿਕਲ ਜਾਂਦੀ ਹੈ, ਕਿਉਂਕਿ ਪਕੜਿਆ ਜਾਏਗਾ, ਪਟਵਾਰੀ ਪਕੜਿਆ ਜਾਏਗਾ, ਤਹਿਸੀਲਦਾਰ ਪਕੜਿਆ ਜਾਏਗਾ। ਨੈਵਰ ਐਵਰ ਐਨੀਬਡੀ ਟਰਾਈ ਟੂ ਲੇ ਹੈਂਡ ਔਨ ਸਿਟਿੰਗ ਚੀਫ ਮਿਨਿਸਟਰ। ਤੇ ਇੱਕ ਚੀਜ਼ ਇਹ ਹੈ ਕਿ ਨੋਬਡੀ ਇਜ਼ ਅਬਵ ਲਾਅ।
ਹੁਣ ਅਗਰ ਤੁਸੀਂ ਕਹੋਗੇ ਕਿ ਵਾਈ ਐਮ ਸੇਇੰਗ ਦਿਸ ਥਿੰਗ, ਦੇਖੋ ਇਹਦੇ 'ਚ ਇਹ ਹੈ ਕਿ ਅਗਰ ਤੁਸੀਂ ਕੇਜਰੀਵਾਲ ਦੀ ਪੂਰੀ ਪੋਲਿਟਿਕਸ ਜਿਹੜੀ ਸਟਾਰਟ ਹੋਈ ਸੀ ਅੰਨਾ ਹਜ਼ਾਰੇ ਮੂਵਮੈਂਟ ਤੋਂ ਸਟਾਰਟ ਹੋਈ ਸੀ, ਔਰ ਅੰਨਾ ਹਜ਼ਾਰੇ ਮੂਵਮੈਂਟ ਦੀ ਅਗਰ ਅਸੀਂ ਗੱਲ ਕਰੀਏ ਤਾਂ ਦੈਟ ਮੂਵਮੈਂਟ ਵਾਜ਼ ਦੈਟ ਐਂਟੀ ਕਰਪਸ਼ਨ, ਦੈਟ ਇਜ਼ ਮੀਨਸ ਕਿ ਕਰਪਸ਼ਨ ਦੇ ਅਗੇਂਸਟ ਉਹਨਾਂ ਨੇ ਆਵਾਜ਼ ਚੁੱਕੀ ਕਿ ਅਸੀਂ ਕਰਪਸ਼ਨ ਨੂੰ ਖਤਮ ਕਰ ਦਿੰਦੇ ਹਾਂ। ਇੱਕ ਤੁਸੀਂ ਹਾਈ ਮੋਰਲ ਗਰਾਊਂਡ ਲੈਂਦੇ ਹੋ, ਕਰਪਸ਼ਨ ਦੇ ਅਗੇਂਸਟ ਤੁਸੀਂ ਜੰਗ ਲੜਨ ਦੀ ਗੱਲ ਕਰਦੇ ਹੋ, ਹੋਰ ਜਿਸ ਟਾਈਮ ਤੁਸੀਂ ਚੀਫ ਮਿਨਿਸਟਰ ਬਣ ਜਾਂਦੇ ਹੋ ਤੁਹਾਡੇ ਉੱਪਰ ਇਤਨੇ ਬੜੇ ਇਲਜ਼ਾਮਾਤ ਲੱਗ ਜਾਂਦੇ ਨੇ, ਤੁਸੀਂ ਅਗਰ ਮਿਨਿਸਟਰ ਕਲੀਨ ਹੋ ਤੇ 9 ਵਾਰ ਤੁਹਾਨੂੰ ਸਮਨ ਆਇਆ ਸੀ ਤੇ ਤੁਸੀਂ ਹਾਜ਼ਰ ਹੋ ਜਾਂਦੇ। ਵਾਈ ਯੂ ਆਰ ਟਰਾਈਂਗ ਟੂ ਅਵੋਇਡ ਦੈਟ ਕਾਈਂਡ ਆਫ ਅ ਥਿੰਗ, ਤੁਸੀਂ ਯੂ ਆਰ ਸਕਿਪਿੰਗ ਦੋ ਸਮਨ, ਤੁਸੀਂ ਜਾ ਨਹੀਂ ਰਹੇ ਸੀ, ਤਾਂ ਤੁਹਾਡਾ ਜਾਣਾ ਫਰਜ਼ ਬਣਦਾ ਸੀ ਕਿਉਂਕਿ ਤੁਸੀਂ ਮਿਨਿਸਟਰ ਕਲੀਨ ਹੋ, ਤੁਹਾਡੇ ਤੋਂ ਜ਼ਿਆਦਾ ਦਾਇਿਤਵ ਬਣਦਾ ਬਿਕੋਜ਼ ਯੂ ਹੈਡ ਬੀਨ ਸੇਇੰਗ ਕਿ ਦੈਟ ਯੂ ਆਰ ਫਾਈਟਿੰਗ ਅਗੇਂਸਟ ਕਰਪਸ਼ਨ। ਜੇ ਤੁਸੀਂ ਕਰਪਸ਼ਨ ਦੇ ਅਗੇਂਸਟ ਲੜ ਰਹੇ ਸੀ, ਨੋਬਡੀ ਇਜ਼ ਅਬਾਊਟ ਲਾਅ, तो एज ए चीफ मिनिस्टर ਤੁਹਾਡੇ ਵਾਸਤੇ ਵੈਸੇ ਵੀ ਬੜਾ ਜ਼ਰੂਰੀ ਹੋ ਜਾਂਦਾ ਹੈ ਕਿਉਂਕਿ ਅਗਰ ਅਸੀਂ ਚੀਫ ਮਿਨਿਸਟਰ ਦੀ ਗੱਲ ਕਰੀਏ ਤਾਂ ਚੀਫ ਮਿਨਿਸਟਰ ਇਜ਼ ਆਲਵੇਜ਼ ਅ ਕਸਟੋਡੀਅਨ ਆਫ ਲਾਅ। ਅਗਰ ਕਸਟੋਡੀਅਨ ਆਫ ਲਾਅ ਨੂੰ ਨਹੀਂ ਮੰਨ ਰਿਹਾ ਤੇ ਵਾਟ ਕਾਈਂਡ ਆਫ ਐਗਜ਼ਾਮਪਲ ਐਂਡ ਪ੍ਰੈਸੀਡੈਂਸ ਦ ਚੀਫ ਮਿਨਿਸਟਰ ਇਜ਼ ਸੈਟਿੰਗ ਇਨ। 9 ਵਾਰ ਨਹੀਂ ਹੁੰਦਾ, ਹਾਈ ਕੋਰਟ ਜਿਸ ਟਾਈਮ ਬੇਲ ਰਿਜੈਕਟ ਕਰਦਾ ਅਰੈਸਟ ਕੀਤਾ ਜਾਂਦਾ। ਨਾਓ ਦਿਸ ਇਜ਼ ਡਿਫਰੈਂਟ ਕੁਐਸਚਨ ਕਿ ਰਾਤ ਨੂੰ ਲੇਟ ਕਿਉਂ ਅਰੈਸਟ ਕੀਤਾ, ਮਾਰਨਿੰਗ ਵਿੱਚ ਕਿਉਂ ਨਹੀਂ ਅਰੈਸਟ ਕੀਤਾ, ਲੇਕਿਨ ਕੁਐਸਚਨ ਇਹ ਹੈ ਕਿ ਅਗਰ ਤੁਸੀਂ ਕੋਈ ਗਲਤੀ ਨਹੀਂ ਕੀਤੀ ਸੀ ਯੂ ਸ਼ੁਡ ਹੈਵ ਗੋਨ, क्योंकि as a citizen of the country and being a chief minister and custodian of law, you should have gone and abide by those laws and norms. ਤੇ ਕੀ ਹੁੰਦਾ ਹੁਣ। Now the second question arises, why this man was arrested? ਇੱਕ ਸਮਨ ਨਹੀਂ ਸਕਿਪ ਕਰਦਾ ਗਿਆ, ਬੰਦਾ ਨਹੀਂ ਗਿਆ, ਤੇ ਦੂਜਾ ਇਹ ਕਿ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਲਿਕਰ ਪਾਲਿਸੀ ਵਿੱਚ he was named as a conspirator. Now the question arises, what is this basically the liquor policy? Liquor policy ਜਿਹੜੀ ਹੈ 2021 ਵਿੱਚ ਆਉਂਦੀ ਹੈ। ਹੁਣ ਸਭ ਤੋਂ ਜ਼ਿਆਦਾ ਕੀ ਹੁੰਦਾ ਹੈ ਸ਼ੋਰ ਸ਼ਰਾਬਾ ਜਿਹੜਾ ਹੁੰਦਾ, ਮੈਂ ਮਤਲਬ ਕਿ I'll not go into the detail of the liquor policy. Liquor policy simply ਜੀ ਪਹਿਲੇ the government used to have the shops, ਇਹਨਾਂ ਨੇ ਡਿਸਾਈਡ ਕੀਤਾ ਲੈਟਸ ਹੈਵ ਦ ਪ੍ਰਾਈਵੇਟ ਪਲੇਅਰ। ਆਬਵੀਅਸਲੀ ਪ੍ਰਾਈਵੇਟਾਈਜੇਸ਼ਨ ਚੱਲ ਰਹੀ ਹੈ, ਇਹਨਾਂ ਨੇ ਕਿਹਾ ਕਿ ਪ੍ਰਾਈਵੇਟ ਪਲੇਅਰਸ ਵਿਲ ਬੀ ਦੇਅਰ, ਦੇ ਵਿਲ ਬੀ ਗੈਟਿੰਗ ਲਾਇਸੈਂਸ। ਇੱਕ ਤੇ ਕਸਟਮਰ ਨੂੰ ਬਿਹਤਰੀ ਮਿਲੇਗੀ, ਸਵੇਰੇ 3 ਵਜੇ ਤੱਕ ਦੁਕਾਨਾਂ ਖੁੱਲੀ ਰਹਿਣਗੀ, ਆਨਲਾਈਨ ਵੀ ਤੁਸੀਂ ਭੇਜ ਸਕਦੇ ਹੋ ਐਂਡ ਕਸਟਮਰ ਕੈਨ ਕਮ ਓਵਰ, ਅੱਛਾ ਡਿਸਪਲੇ ਹੋਏਗਾ, AC 에ਅਰ ਕੰਡੀਸ਼ਨ ਹੋਏਗਾ, ਆ ਕੇ ਆਰਾਮ ਨਾਲ ਲਏਗਾ ਐਂਡ CCTV ਕੈਮਰਾਜ਼ ਵਿਲ ਬੀ ਦੇਅਰ। ਦੈਟਸ ਵਾਟ ਐਕਚੁਅਲੀ ਦੇ ਡਿਸਾਈਡਡ। ਹੁਣ ਹੁੰਦਾ ਕੀ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਯੂ ਵਾਂਟ ਟੂ ਬੇਸਿਕਲੀ at the end of the day, aim of the government is that they wanted to raise revenue. थोड़ा जिहा पहले शोर शराबा होया, उन्होंने कहा कि भाई they are not looking into the health implications, मतलब कि सारे ਨੂੰ शराबी बनाने की कोशिश कर रहे हैं। There were some voices, लेकिन उसका कोई ज़्यादा impact नहीं होया। Finally policy आती है, initially it appeared as if they were successful in their policy। 27 करोड़ का जी फायदा हो गया, उन्होंने कहा कि 27% इतना increase, that's a very big thing। लेकिन ओवर द पीरियड ऑफ टाइम इट वाज रियलाइज, जिस टाइम उधर द चीफ सैकटरी सी उन्हें किया कि भाई ये तो लॉसेस ही जा रहे हैं, सानू तो कोई फायदा नहीं हो रहा बिकॉज वी आर रनिंग इनटू लॉसेस। और लॉसेस कितने सी? लॉसेस वर नॉट लेस, लॉसेस वर अबाउट 580 करोड़, दैट वाज $69 मिलियन। यानी कि 580 करोड़ होंदा की है कि लाइसेंस विच की करते हैं कि लाइसेंस इन्होंने देने स्टार्ट की, दे स्टार्टेड चार्जिंग मनी फॉर दैट लाइसेंस, वन दैट वाज गुड थिंग, बट देन दे स्टार्टेड गिविंग डिस्काउंट। और सब तो बड़ा वेवर इन्होंने दिता लाइसेंस वास्ते ड्यूरिंग द कोविड पीरियड। इन्होंने कहा कि भाई कोविड की वजह नाल सेल नहीं हुई, ये नहीं होया, हो नहीं होया, तो सो वी नीड टू गिव अ वेवर एंड दे एक्सटेंडेड द पॉलिसी लाइसेंस आल्सो पीरियड, लाइसेंस एक्सटेंड कर देन एंड दे से कि that is done। Now the question arises, that was the time when second wave of the COVID was there, people were struggling for oxygen, तो उन्हें ऑक्सीजन नहीं मिल रहा, लोग तड़प रहे हैं, सड़कों पे मर रहे हैं। मतलब कि केजरीवाल सरकार was not concerned and worried about getting the oxygen, they were more concerned about one construction of the शीश महल that where the Kejriwal is staying। ਇਹ ਉਹੀ ਕੇਜਰੀਵਾਲ ਹੈ ਜਿਹੜਾ ਕਹਿੰਦਾ ਸੀ ਮੈਂ ਤੇ ਸਰਕਾਰ, ਮੈਂ ਤੇ ਛੋਟੇ ਜਿਹੇ ਕਮਰੇ ਚ ਰਹਾਂਗਾ, ਐਂਡ ਆਲ ਆਫ ਅ ਸਡਨ ਯੂ ਮਸਟ ਹੈਵ ਸੀਨ ਦੈਟ ਸ਼ੀਸ਼ ਮਹਿਲ ਕਿੰਨਾ ਵੱਡਾ ਉਹਨਾਂ ਨੇ ਸ਼ੀਸ਼ ਮਹਿਲ ਬਣਾ ਦਿੱਤਾ, ਜਿਹਦੇ ਟਾਈਲਸ ਪਤਾ ਨਹੀਂ ਕਿੱਧਰ ਤੋਂ ਆਏਗੀ। ਮਤਲਬ ਕਿ ਤੁਸੀਂ ਲੋਕਾਂ ਨੂੰ ਕੁਝ ਦੱਸਿਆ, ਕਹਿੰਦੇ ਨਾ ਹਾਥੀ ਕੇ दांत खाने के ओर दिखाने के ओर, that's what actually this man was doing। So I will not be talking about Sheesh। Then during that time, when you are giving a waiver, instead of trying to put that money, ਜਿਹੜਾ ਉਹ ਪੈਸਾ ਸੀ ਉਹ ਤੁਸੀਂ oxygen ਵਾਸਤੇ ਨਹੀਂ ਕਰ ਰਹੇ, you are trying to give a waiver to the people who are already businessmen। Then there was a South Block। और South Block ਕੀ ਸੀ ਕਿ there were the liquor barons and the cartel ਜਿਹੜਾ ਕਿ southern states ਵਿੱਚ ਰਨ ਕਰਦਾ ਸੀ, ਲਾਈਕ ਤੇਲੰਗਾਨਾ and other places, Hyderabad and other places। ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਨੂੰ ਦੇ ਦਾਂਗੇ ਲਾਇਸੈਂਸ, but you will have to give a kickback of about 100 crore because they wanted to influence election ਜਿਹੜਾ ਸੀ ਪੰਜਾਬ ਆ ਰਹੀ ਸੀ, and they wanted to influence election in Goa, and they wanted to use that money, that's what they were trying to do। but ਉਹਦੇ ਇਲਾਵਾ ਜਿਹੜਾ kickback ਜਾ ਰਹੀ ਸੀ, that was going to the politicians। So Kejriwal is inside, deputy is inside, Sanjay Singh is inside,
then Satinder Jain is also inside, and Kavitha, who is also a daughter of the chief minister from former chief minister, and she's also in jail. मतलब कि उन्हें हो गया कि तिहाड़ जेल का नहा लगता है कि आम आदमी पार्टी तो कार्यालय बन गया है. बट नाउ द बिगर क्वेश्चन रिमेन्स जी इस वक्त सब तो बड़ी डिबेट जी इंडिया में चल रही है. Because normally क्या होता है कि when you get before arrest, we have seen this thing happening in case of Jayalalitha. Jayalalitha ने की कितना सी resign कर देता सी while she was arrested. Then there was a case of Lalu Prasad Yadav. Lalu Prasad Yadav the Chara घोटाला. Lalu Prasad Yadav had also resigned. But this man is trying to run the government from jail. ਹੁਣ सवाल है कि जब तक तुसी कन्वर्ट नहीं होते तो तुसी गिल्टी नहीं हो, वो अपनी ये ले रहे हैं. लेकिन एज ए चीफ मिनिस्टर दे हैव टू हैव सो मेनी मीटिंग्स, लेकिन इन्होंने इजाजत है कि ऑलरेडी 2 मीटिंग्स, हाउ यू विल बी एबल टू रन, व्हाट काइंड ऑफ अ प्रेसिडेंस यू आर सेटिंग. मतलब कि लोग ही कहेंगे कि भाई आदमी ने जेल होगी और जेल तो चीफ मिनिस्टर अपना रन करने की कोशिश कर रहे हैं. ਪ੍ਰਦੀਪ ਜੀ ਇੱਥੇ ਸੌਰੀ ਮੈਂ ਤੁਹਾਨੂੰ ਕੱਟ ਰਿਹਾ ਸੀਗਾ ਕਿ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਜਦੋਂ ਆਪਾਂ ਸਿਆਸੀ ਹਲਕਿਆਂ 'ਚ ਗੱਲ ਕਰਦੇ ਹਾਂ ਤਾਂ ਇੱਕ ਬਹੁਤ ਸ਼ਾਤਰ ਪੋਲੀਟੀਸ਼ੀਅਨ ਦੇ ਤੌਰ ਦੇ ਉੱਤੇ ਵੀ ਗਿਣਿਆ ਜਾਂਦਾ ਹੈ, ਜਿਹੜੇ ਜੇ ਮੈਂ ਸਿੱਧੇ ਪੰਜਾਬੀ 'ਚ ਕਈ ਵਾਰੀ ਬੰਦਾ ਕਹਿੰਦਾ ਯਾਰ ਵੀ ਬੀਜੇਪੀ ਨੂੰ ਜਾਂ ਹੋਰ ਬਾਕੀ ਪਾਰਟੀਜ਼ ਨੂੰ ਵਾਣੀ ਪਾਈ ਰੱਖਿਆ ਇਕੱਲੇ ਬੰਦੇ ਨੇ. ਓਵਰਆਲ ਜਦੋਂ ਦੇਖਦੇ ਹਾਂ ਅਸੀਂ ਇੱਕ ਵੱਡਾ ਚਿਹਰਾ ਬਣ ਕੇ ਸਾਹਮਣੇ ਆਏ, ਤਾਂ ਤੁਹਾਨੂੰ ਲੱਗਦਾ ਕਿ ਉਹ ਇਹ ਉਹਨਾਂ ਦੀ ਇੱਕ ਕੈਲਕੂਲੇਟਿਵ ਮੂਵ ਹੈ ਜਾਂ ਇਹ ਅਣਜਾਣਪੁਣੇ 'ਚ ਇਸ ਤਰੀਕੇ ਦੇ ਨਾਲ ਹੋਇਆ? ਤੁਹਾਨੂੰ ਨਹੀਂ ਲੱਗਦਾ ਕਿ ਜੇ 9 ਵਾਰੀ ਸਮਨ ਆਉਣ ਤੋਂ ਬਾਅਦ ਵੀ ਜੇ ਉਹਨਾਂ ਨੇ ਇਗਨੋਰ ਕੀਤਾ ਤਾਂ ਉਹਦੇ ਪਿੱਛੇ ਵੀ ਕੋਈ ਨਾ ਕੋਈ ਉਹਨਾਂ ਨੂੰ ਪੂਰੀ ਇੱਕ ਕੈਲਕੂਲੇਸ਼ਨ ਹੋਏਗੀ? देखिए कैलकुलेटेड मूव तो हो सकता है क्यों, बिकॉज अगर तुसी देखो तो एक दे आर ट्राइंग फॉर द सिंपैथी वेव आल्सो. यू नो एक चीज अंदाजा तो हो गया सी कि गवर्नमेंट इज गोइंग टू टेक एक्शन. जिस तरीके ने कविता नु अरेस्ट कर लेता सी, सतिंदर जैन वाज इनसाइड, डिप्टी सीएम वाज इनसाइड, मनीष सिसोदिया कितने पहले कई जगह भाषण दे रहे थे, वो कह रहे थे कि मैंने लगता है कि अरेस्ट, बिकॉज ही वाज ट्राइंग टू बिल्ड दैट सिंपैथी वेव. लोगों में जे सामने एक वो शहीद आजम बनने की कोशिश कर रहा बंदा कि देखो जी मैंने अरेस्ट कर रहे हैं बिकॉज आई एम डूइंग सो एंड सो थिंग्स फॉर यू एंड बीजेपी मैंने हरा नहीं सकती, सो बीजेपी इज ट्राइंग फॉर ए मोमेंट लीव असाइड द पॉलिटिक्स. मगर एक सवाल जो देखो तुसी एक आम आदमी एक टैक्स पेयर वाला मतलब सवाल पूछने से कई बार बचपन तो गल करते आ रहे हैं कि भाई बड़ी मछली नहीं पकड़ी जाती. ये कौन सा हुआ? आप छोटे आदमी को पकड़ लेते हो, तुसी छोटे बंदे को फड़ लेते हो, एक तहसीलदार को फड़ लेता, पटवारी को फड़ लेता, डीसी को फड़ लेता, बट कोई एक्शन नहीं होती जो बेसिकली वड्डा आदमी होता है, कोई लेता नहीं है. ठीक है. इफ एक्शन इज बीइंग टेकन दैट्स रियली वेरी इंपॉर्टेंट आल्सो. ਆਪਾਂ ਇੱਕ ਵਾਰੀ ਭੁਪਿੰਦਰ ਜੀ ਦੇ ਕੋਲੋਂ ਵੀ ਕਮੈਂਟ ਲੈਣੇ ਆ, ਪੁੱਛਦੇ ਹਾਂ ਕਿ ਉਹ ਕਿਵੇਂ ਅਸੈਸ ਕਰ ਰਹੇ ਨੇ ਇਸ ਸਾਰੇ ਘਟਨਾਕ੍ਰਮ ਨੂੰ. ਭੁਪਿੰਦਰ ਜੀ ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ, ਤੇ ਫਿਰ ਆਪਾਂ ਪ੍ਰਦੀਪ ਹੋਰਾਂ ਦੇ ਕੋਲੋਂ ਅਗਲੇ ਆਉਣ ਵਾਲੇ ਟਾਈਮ ਦੇ ਸਰਕਮਸਟੈਂਸਸ ਕੀ ਹੋ ਸਕਦੇ ਨੇ, ਬੇਲ ਨਾਲ ਸੰਬੰਧਿਤ ਕੀ ਅਪਡੇਟਸ ਨੇ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ. ਭੁਪਿੰਦਰ ਜੀ ਤੁਸੀਂ ਕਿਵੇਂ ਦੇਖ ਰਹੇ ਹੋ ਅੱਜ ਤੱਕ ਦੇ ਘਟਨਾਕ੍ਰਮ ਨੂੰ? ਹਰਜਿੰਦਰ ਜੀ, ਮੈਂ ਜਿੱਦਾਂ ਪਿਛਲੀ ਵਾਰ ਵੀ ਦੱਸਿਆ ਲੋਕਾਂ ਨੂੰ ਕਿ ਮੈਂ ਇੱਕ ਲੇਮੈਨ ਦੇ ਤਰ੍ਹਾਂ ਅਗਰ ਇਹਨੂੰ ਦੇਖਾਂ ਤੇ 2021 ਦੇ ਵਿੱਚ ਮੈਂ ਦਿੱਲੀ 'ਚ ਸੀ ਔਰ ਦਿੱਲੀ 'ਚ ਪਾਲਿਸੀ ਚੱਲ ਰਹੀ ਸੀ ਕਿ ਇੱਕ ਬੋਤਲ ਦੇ ਨਾਲ ਇੱਕ ਬੋਤਲ ਫ੍ਰੀ ਮਿਲ ਰਹੀ ਸੀ. ਤੁਸੀਂ ਅੰਦਾਜ਼ਾ ਲਗਾਓ ਕਿ ਬਲੈਕ ਲੇਬਲ ਦੀ ਬੋਤਲ ਦਿੱਲੀ ਦੇ ਵਿੱਚ 3000 ਦੀ ਸੀ, ਉਹਦੇ ਨਾਲ 3000 ਦੀ ਬੋਤਲ ਫ੍ਰੀ ਮਿਲ ਰਹੀ ਸੀ. ਉਹ ਇੱਕ ਵੱਡਾ ਕੁਐਸਚਨ ਮਾਰਕ ਮੇਰੇ ਤੇ ਉਸੇ ਟਾਈਮ ਲੱਗ ਗਿਆ ਕਿ ਇਹ ਕਿੱਦਾਂ ਦੀ ਲਿਕਰ ਪਾਲਿਸੀ ਹੈ, ਬਿਕੋਜ਼ ਲਿਕਰ ਮਾਫੀਆ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਸਟਰੋਂਗ ਸੀ. ਔਰ ਇਸ ਟਾਈਮ ਇਹ ਕੇਸ ਜਿਹੜਾ ਹੈਗਾ ਤੁਹਾਨੂੰ ਪਤਾ ਕੋਰਟ ਦੇ ਸਾਹਮਣੇ ਕੇਜਰੀਵਾਲ ਅਰੈਸਟ ਹੋ ਗਿਆ ਹੈ, ਬਟ ਮੈਂ ਉਹਨਾਂ ਤੇ ਕੋਈ ਇਲਜ਼ਾਮ ਨਹੀਂ ਲਾਉਣਾ ਚਾਹੁੰਦਾ. ਬਟ ਜਿਸਲੇ ਵੀ ਇੱਦਾਂ ਦਾ ਕੋਈ ਕਾਂਡ ਜਾਂ ਕੁਛ ਹੁੰਦਾ ਹੈ, ਹੈਡ ਆਫ ਦੀ ਆਰਗੇਨਾਈਜੇਸ਼ਨ ਨੂੰ ਉਹਦੀ ਮੋਰਲ ਰਿਸਪੌਂਸਿਬਿਲਿਟੀ ਲੈਣੀ ਪੈਂਦੀ ਹੈ ਔਰ ਇਹਨਾਂ ਨੇ ਉਹ ਮੋਰਲ ਰਿਸਪੌਂਸਿਬਿਲਿਟੀ ਨਹੀਂ ਲਈ. 9 ਵਾਰ ਇਹਨਾਂ ਨੂੰ ਸੰਮਨ ਆਇਆ ਤੇ ਇਸ ਵਾਰ ਜਿਹੜਾ ਹੈਗਾ ਈਡੀ ਨੇ ਇਹਨਾਂ ਨੂੰ ਅੰਦਰ ਕੀਤਾ. ਔਰ ਇਹ ਕੋਈ ਮਤਲਬ ਇੱਕ ਦਿਨ ਦੀ ਘਟਨਾ ਨਹੀਂ ਹੈਗੀ, ਇਹ 2-3 ਸਾਲ ਤੋਂ ਇਹ ਕੇਸ ਚੱਲ ਰਿਹਾ ਸੀ ਔਰ ਇਹਨਾਂ ਨੂੰ ਪਤਾ ਸੀ. ਔਰ ਮੈਂ ਜਿਸਲੇ ਕੁਝ ਦੂਸਰੇ ਇਲਾਕਿਆਂ 'ਚ ਗੱਲ ਕਰਦਾ ਤਾਂ ਲੋਕੀ ਕਹਿੰਦੇ ਕਿ ਅਸੀਂ ਇਹਨੂੰ ਅਰੈਸਟ ਕਰਕੇ ਕੇਜਰੀਵਾਲ ਨੂੰ ਇੱਕ ਹੀਰੋ ਵੀ ਬਣਾ ਦਿੱਤਾ, ਕਿਉਂਕਿ ਅੱਜ ਆਈਟੀ ਸੈੱਲ ਜਿਹੜਾ ਕੇਜਰੀਵਾਲ ਦਾ ਹੈਗਾ ਉਹ ਡੀਪੀ ਲਗਾ ਰਿਹਾ ਹੈ ਕਿ ਮੋਦੀ ਕੋ ਸਿਰਫ ਡਰ ਲੱਗਤਾ ਹੈ ਕੇਜਰੀਵਾਲ ਸੇ. ਇਹ ਹੁਣ ਦੀ ਗੱਲ ਹੈ, ਅੱਜ ਮੰਡੇ ਸੀ, ਹੋਲੀ ਦਾ ਛੁੱਟੀ ਸੀ, ਅੱਜ ਵੀ ਕੁਛ ਜ਼ਿਆਦਾ ਨਹੀਂ ਹੋ ਪਾਇਆ. ਮੇਰੇ ਖਿਆਲ 30 ਮਾਰਚ ਕੱਲ ਦਾ ਇਹਨਾਂ ਦਾ ਪਲਾਨ ਜਿਹੜਾ ਹੈਗਾ ਉਹ PMO ਦਾ ਗਿਰਾਵ ਕਰਨ ਦਾ ਇਹਨਾਂ ਦਾ ਪਲਾਨ ਹੈਗਾ ਆਪ ਗੌਰਮੈਂਟ ਦਾ. ਔਰ ਮੈਂ ਤੁਹਾਨੂੰ ਦੱਸਾਂ ਕਿ ਪਹਿਲਾ ਜਿਹੜਾ ਸੰਦੇਸ਼ ਕੇਜਰੀਵਾਲ ਨੇ ਈਡੀ ਅਰੈਸਟ ਦੇ ਵਿੱਚ ਉਹ ਦਿੱਤਾ ਹੈਗਾ ਉਹ ਇਹ ਸੀ ਕਿ ਹੋਲੀ ਦੇ ਦਿਨ ਜਿੱਥੇ ਜਿੱਥੇ ਪਾਣੀ ਨਹੀਂ ਮਿਲ ਰਿਹਾ ਉੱਥੇ ਪਾਣੀ ਦਿੱਤਾ ਜਾਏ ਔਰ ਨਾਲੀਆਂ ਸਾਫ਼ ਕੀਤੀਆਂ ਜਾਣ. तो ਤੁਸੀਂ ਦੇਖੋ ਕਿ ਇਹ ਬੈਕਫਾਇਰ ਵੀ ਥੋੜਾ ਬਹੁਤ ਹੋਏਗਾ, ਸਿੰਪਥੀ ਜ਼ਰੂਰ ਮਿਲੇਗੀ ਕੇਜਰੀਵਾਲ ਨੂੰ, ਬਟ ਕਿਉਂਕਿ ਇਹ ਹਲੇ ਕੇਸ ਜਿਹੜਾ ਕੋਰਟ ਦੇ ਵਿੱਚ ਚੱਲ ਰਿਹਾ, ਮੈਨੂੰ ਲੱਗਦਾ ਹੈ ਕਿ ਕੋਈ ਵੀ ਟਿੱਪਣੀ ਦੇਣਾ ਇਸ ਟਾਈਮ ਮਤਲਬ ਸਹੀ ਨਹੀਂ ਹੋਏਗਾ. ਆਉਣ ਵਾਲੇ 1-2 ਦਿਨ ਦੇ ਵਿੱਚ ਮੈਨੂੰ ਲੱਗਦਾ ਕਿ ਚੀਜ਼ਾਂ ਥੋੜੀਆਂ ਕਲੀਅਰ ਹੋ ਜਾਣਗੀਆਂ. ਜੀ ਤੁਹਾਡੇ ਕੋਲ ਵਾਪਸ ਆਵਾਂ, ਜਦੋਂ ਮੀਡੀਆ ਦੀ ਗੱਲ ਕਰਦੇ ਹਾਂ ਤਾਂ ਭਾਰਤੀ ਮੀਡੀਆ ਬਾਰੇ ਖਾਸ ਤੌਰ ਦੇ ਉੱਤੇ ਜਦੋਂ ਅਸੀਂ ਇੱਥੇ ਕੈਨੇਡਾ 'ਚ ਬੈਠੇ ਗੱਲ ਕਰਦੇ ਹਾਂ ਤਾਂ ਇੱਕ ਟੈਗ ਲੱਗਿਆ ਹੋਇਆ ਉਹਨੂੰ ਬੀਜੇਪੀ ਦੇ ਹੱਕ ਦੇ ਵਿੱਚ ਭੁਗਤਦਾ ਹੋਇਆ ਇੱਕ ਵੱਖਰੀ ਤਰ੍ਹਾਂ ਦਾ ਨੈਰੇਟਿਵ ਸਿਰਜਦੇ ਹੋਏ ਦਿਖਾਇਆ, ਦੇਖਿਆ, ਸੁਣਿਆ, ਸਮਝਿਆ ਜਾਂਦਾ. ਥੋੜ੍ਹਾ ਜਿਹਾ ਤੁਸੀਂ ਬਹੁਤ ਨੇੜੇ ਹੋ ਵਿੱਚੋਂ ਔਰ ਇੱਕ ਵੱਡੇ ਅਦਾਰੇ ਦੇ ਨਾਲ ਟਾਈਮਜ਼ ਨਾਲ ਉਹਦੀ ਜਦੋਂ ਅਸੀਂ ਗੱਲ ਕਰਦੇ ਹਾਂ ਉਹਦੇ ਨਾਲ ਜੁੜੇ ਹੋਏ ਹੋ, ਇਸ ਪੁਆਇੰਟ 'ਤੇ ਤੁਸੀਂ ਕੀ ਕਮੈਂਟ ਕਰਨਾ ਚਾਹੁੰਦੇ ਹੋ ਕਿ ਨੈਰੇਟਿਵ ਕਿਸ ਤਰੀਕੇ ਦਾ ਸੈੱਟ ਕੀਤਾ ਜਾਂਦਾ ਕਿ ਜਾਂ ਉਹ ਆਟੋਮੈਟਿਕਲੀ ਹੋ ਰਿਹਾ ਹੁੰਦਾ ਕਿ ਜਾਂ ਉਹ ਫਲੋ ਹੁੰਦਾ? देखो ऐसा है कि लोग कहते हैं कि नैरेटिव सेटिंग
पहली बार तो ऐसा नहीं होता कि नैरेटिव सेट हो रहा है, नैरेटिव तो पहले भी सेट होता सी, पहले भी कहते जिसकी लाठी उसकी भैंस, तो नैरेटिव तो पहले भी सेट करते सी। हर कोई सरकार कहती है अपने हिसाब नाल नैरेटिव सेट करन दी, लेकिन अगर कुछ चीज़ां ते असीं एविडेंस के उपर बेस उपर गल करिए, लेकिन एविडेंस के हिसाब नाल ते देखो तुसीं अगर कोई भी बंदा जिहड़ा कहता है कि मैं ऑनेस्ट हाँ, मिस्टर क्लीन है, मैं अज तक कोई गलती नहीं की, मैं करप्शन के खिलाफ लड़ रहा, कोई जंग लड़ रहा, अगर तुहाडे उपर कोई सवालिया निशान होता है, यू आर इन्वॉल्वड और नॉट इन्वॉल्वड, दैट्स अ डिफरेंट थिंग। लेकिन तुहाडा पहला दायित्व की बनता है, अगर तुहानू कोई बुला रहा है, देखो मैं अगर कोई चीज़ है एज ए जर्नलिस्ट मैनू तो कोई लाइसेंस नहीं मिला, ठीक है, मैं सारा दिन स्टोरीज करता रहा, जितना मर्जी करता रहा, लेकिन अगर कोई चीज़ लगता है कि लॉ एजेंसी अगर लॉ इन्फोर्समेंट एजेंसी अगर बुलाती है मैनू, तो आई विल बी गोइंग। So why I should shy away from that? Right. तो केजरीवाल भी एक सवाल ये होता है कि why केजरीवाल was trying to shy away? उन्हें देखो it's everybody will say they अगर ਅਸੀਂ रिपोर्ट कर रहे हैं इस टाइम में ਤੁਹਾਡੇ ਨਾਲ ਗੱਲ ਕਰ ਰਹੇ हैं, somebody will say because you can't satisfy all 10 people, 10 नहीं ਤੁਸੀਂ satisfy कर सकते, and but as a journalist ਸਾਡੀ ਕੋਸ਼ਿਸ਼ ਇਹ ਰਹਿੰਦੀ ਹੈ ਕਿ at least we should give the right picture, because ਤੁਸੀਂ ਜਿਸ time right picture ਦਿੰਦੇ you are basically empowering minds. Right. Because it's a participatory democracy where everybody is participating and there are different stakeholders. It's not like a herd mentality ਦੀ ਤਰ੍ਹਾਂ। देखो ਜਿਹੜੀ ਗੱਲ ਕਰਦੇ ਨਾ ਵੱਡੇ ਵੱਡੇ ਸ਼ਹਿਰਾਂ ਦੀ ਗੱਲ ਕਰਦੇ ਨਾ, ਅਮਰੀਕਾ ਦੀ ਗੱਲ ਕਰਦੇ ਨੇ, everybody knows ਕੀ ਹੋਇਆ ਕੀ ਸੀ ਇਰਾਕ ਦੀ ਲੜਾਈ, how we were able to plant a different kind of a picture because they wanted to set a commission called the Gill Commission. Gill Commission ने ऐसा कर दिया एक organization को एक pacifist war mongering organization बना देता, and the same thing had happened during the Iraq war also. ਅਸੀਂ ਕਿਹਾ ਕਿ chemical weapon Americans ਨੇ किया because they wanted to fight a war. So if Western media ਸਾਨੂੰ ਨਾ ਦੱਸੇ ਹਿੰਦੁਸਤਾਨੀ ਮੀਡੀਆ ਨੂੰ ਕਿ what we have to report, how we have to report, we had been doing it and we had been trying to put in our sweat and blood in each and every story. ऐसा नहीं है, but उन्हें एक बड़ा बन गया है, मतलब कि it has become, somebody has given a term like Godi media, somebody will say something else, like it's not like Godi media or something like that. See, I'm looking at the evidence. For at the end of the day, what is important for me is whatever evidence is coming out and whatever investigation we are doing. Investigation देखो journalism की सब तो बड़ी चीज होती है, we look at two things. कहते ना कि पेशेंट जिससे कोई बीमार होता है तो सब तो पहले की दिंदे IV fluid, that's called intravenous fluid. उसी तरह अगर तुसी जर्नलिस्ट की गल करोगे, they are also looking into IV fluid. IV fluid is investigation and verification, and we try our level best. ਸਰ ਅਗਲੇ ਅਪਡੇਟਸ ਦੇ ਲਈ ਜਾਂ ਅਗਲੀਆਂ ਡਿਵੈਲਪਮੈਂਟਸ ਦੇ ਲਈ ਜੇਕਰ ਅਸੀਂ ਬੇਲ ਦੇ ਬਾਰੇ 'ਚ ਇਸ ਵੇਲੇ ਕੀ ਸਥਿਤੀ ਹੋ ਸਕਦੀ ਹੈ ਜਾਂ ਹੋਰ ਕੀ ਅਪਡੇਟਸ ਹੋ ਸਕਦੇ ਨੇ, ਆਪਾਂ ਉਹਦੀ ਵੀ ਗੱਲ ਕਰਦੇ ਹਾਂ। ਭੁਪਿੰਦਰ ਜੀ ਤੁਸੀਂ ਕੁਛ ਐਡ ਕਰਨਾ ਹੋਵੇ, ਫਿਰ ਉਸ ਤੋਂ ਬਾਅਦ ਜੇ ਸਾਡੇ ਇੱਕ ਦੋ ਕਾਲਰ ਵੀ ਗੱਲ ਕਰਨਾ ਚਾਹੁੰਦੇ ਆ ਤਾਂ ਆਪਾਂ 1-2 ਮਿੰਟ ਲਈ 2 ਜਾਂ 3 ਕਾਲਸ ਮੈਕਸ ਅਸੀਂ ਲੈ ਸਕਾਂਗੇ। ਸੋ 905-601-1350 ਅਗਰ ਤੁਹਾਡੇ ਮਨ 'ਚ ਕੋਈ ਖਿਆਲ ਹੋਵੇ ਤਾਂ ਤੁਸੀਂ 905-601-1350। ਪ੍ਰਦੀਪ ਦੱਤਾ ਹੋਰੀ ਤੇ ਭੁਪਿੰਦਰ ਹੋਰੀ ਸਾਡਾ ਇਨਸਾਈਡ ਸਟੋਰੀ ਖਾਸ ਸੈਗਮੈਂਟ ਇਸ ਵੇਲੇ ਅਰਵਿੰਦ ਕੇਜਰੀਵਾਲ ਹੋਰਾਂ ਦੀ ਅਰੈਸਟ ਤੋਂ ਬਾਅਦ ਇਸ ਵੇਲੇ ਤਾਜ਼ਾ ਸੂਰਤ ਹਾਲ ਕੀ ਹੈ ਉਹਦੇ ਉੱਪਰ ਅਸੀਂ ਗੱਲਬਾਤ ਕਰ ਰਹੇ ਹਾਂ। ਭੁਪਿੰਦਰ ਜੀ ਤੁਸੀਂ ਕੋਈ ਕਮੈਂਟ ਕਰਨਾ ਹੋਵੇ, ਫਿਰ ਉਸ ਤੋਂ ਬਾਅਦ ਇੱਕ ਕਾਲਰ ਨੇ ਆਪਣੇ ਨਾਲ ਸੁਰਿੰਦਰ ਜੀ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਜੀ ਹਰਜਿੰਦਰ ਜੀ, ਜਿੱਦਾਂ ਪ੍ਰਦੀਪ ਜੀ ਨੇ ਕਿਹਾ ਹੈਗਾ ਕਿ ਮੋਰਲ ਰਿਸਪੌਂਸਿਬਿਲਿਟੀ ਲੈਣਾ ਬਹੁਤ ਜ਼ਰੂਰੀ ਹੈਗੀ, ਕਿਉਂਕਿ ਤੁਸੀਂ ਦੇਖੋ ਜਿੱਦਾਂ ਕੋਈ ਇੱਕ ਯੂਨਿਟ ਹੁੰਦੀ ਹੈ ਜਾਂ ਕੋਈ ਸਕੂਲ ਹੁੰਦਾ, ਸਕੂਲ ਦੇ ਵਿੱਚ ਕੋਈ ਕਾਂਡ ਹੋ ਜਾਏ ਤੇ ਪ੍ਰਿੰਸੀਪਲ ਨੂੰ ਉਹਦੀ ਮੋਰਲ ਰਿਸਪੌਂਸਿਬਿਲਿਟੀ ਲੈਣੀ ਪੈਂਦੀ ਹੈ। ਇਹ ਆਪਣੀ ਮੋਰਲ ਰਿਸਪੌਂਸਿਬਿਲਿਟੀ ਤੋਂ ਪਿੱਛੇ ਨੱਠੇ ਨੇ, 9 ਵਾਰ ਸਾਹਮਣੇ ਇਹਨਾਂ ਨੂੰ ਆਇਆ, ਔਰ ਉਹਦੇ ਬਾਅਦ ਹੁਣ ਕੁਛ ਲੋਕਾਂ ਨੂੰ ਮੈਂ ਗੱਲ ਕਰ ਰਹੀ ਸੀ, ਉਹ ਕਹਿੰਦੇ ਕਿ ਅਸੀਂ ਇਹਨੂੰ ਹੀਰੋ ਬਣਾ ਦਿੱਤਾ, ਮਤਲਬ ਇੱਕ ਸਿੰਪਥੀ ਜਿਹੜੀ ਵੇਵ ਜਿਹੜੀ ਹੈ ਉਹ ਵੀ ਚੱਲ ਰਹੀ ਹੈ ਤੇ ਦੋਨੋਂ ਪਕਸ਼ ਜਿਹੜੇ ਸੁਣਨ ਨੂੰ ਇਸ ਟਾਈਮ ਮਿਲ ਰਹੇ ਆ। ਠੀਕ ਹੈ ਜੀ। ਸੋ ਦੇਖਦੇ ਹਾਂ ਜੀ, ਸੁਰਿੰਦਰ ਜੀ ਨੇ ਸਾਡੇ ਪਹਿਲੇ ਕਾਲਰ, ਹੋਰ ਵੀ ਸਾਡੇ ਸਰੋਤੇ ਜੇਕਰ ਗੱਲ ਕਰਨਾ ਚਾਹੁੰਦੇ ਆਪਾਂ 1 ਜਾਂ 2 ਕਾਲਸ ਲੈ ਸਕਾਂਗੇ ਹੋਰ। 905-601-1350। ਹਾਂਜੀ ਸੁਰਿੰਦਰ ਜੀ, ਤੁਸੀਂ ਆਉਂਦੇ ਰਹੋ ਜੀ। ਹਾਂਜੀ, ਮੇਰਾ ਸਵਾਲ ਹੈਗਾ ਕਿ ਜੇਕਰ ਠੇਕੇ ਤੋਂ ਅਸੀਂ ਇੱਕ ਬੋਤਲ ਲੈਂਦੇ ਹਾਂ ਤੇ ਇੱਕ ਫ੍ਰੀ ਮਿਲਦੀ ਹੈ ਤਾਂ ਉਹਦੇ ਵਿੱਚ ਸਰਕਾਰ ਨੂੰ ਕੀ ਫਾਇਦਾ ਹੁੰਦਾ? ਉਹ ਤਾਂ ਕੰਜ਼ਿਊਮਰਸ ਨੂੰ ਹੁੰਦਾ ਫਾਇਦਾ। ਸੋ ਉਹ ਪਾਲਿਸੀ ਦੀ ਗੱਲ ਕਰ ਰਹੇ ਨਾ ਜੀ, ਵੀ ਲਿਕਰ ਪਾਲਿਸੀ ਕੋਈ ਇਸ ਢੰਗ ਨਾਲ ਬਣਾਈ ਗਈ ਹੈ ਕਿ ਜਿਹਦੇ ਨਾਲ ਪਾਲਿਸੀ ਤਾਂ ਹੋਊਗੀ, ਪਰ ਠੀਕ ਆ, ਪਰ ਉਹਦੇ ਵਿੱਚ ਸਰਕਾਰ ਦੇ ਕੋਲ ਪੈਸੇ ਜਾਂਦੇ ਆ। ਓਕੇ, ਹਾਂਜੀ ਪ੍ਰਦੀਪ ਜੀ ਤੁਸੀਂ ਇਹਦੇ ਤੇ ਕਮੈਂਟ ਪਹਿਲਾਂ ਕਰ ਦਿਓ ਜੀ, ਫਿਰ ਆਪਾਂ ਗੱਲ ਕਰਦੇ ਹਾਂ। ਮੈਂ ਤੁਹਾਨੂੰ ਐਕਸਪਲੇਨ ਕਰਦਾ ਹਾਂ। ਠੀਕ ਹੈ ਸੁਰਿੰਦਰ ਜੀ, ਬਹੁਤ ਮਿਹਰਬਾਨੀ, ਤੁਸੀਂ ਆਫ ਦੀ ਏਅਰ ਸੁਣ ਲਿਓ ਜੀ। ਠੀਕ ਹੈ, ਤੁਸੀਂ ਹਾਂਜੀ ਪ੍ਰਦੀਪ ਜੀ ਤੁਸੀਂ ਗੋ ਹੈਡ ਪਲੀਜ਼। ਦੇਖੋ ਇਹਨੂੰ ਕੀ ਕਹਿੰਦੇ ਕਿ ਅਟਰੈਕਟ ਕਰਨ ਵਾਸਤੇ ਤੁਸੀਂ ਇਨੀਸ਼ੀਅਲੀ ਹੁੰਦਾ ਨਾ, ਇਟਸ ਅ ਕਾਈਂਡ ਆਫ ਅ ਟ੍ਰੈਪ, ਲਾਈਕ ਤੁਸੀਂ ਇੱਕ ਦੇ ਨਾਲ ਇੱਕ ਫ੍ਰੀ ਬੋਟਲ ਦੇਣਾ ਸ਼ੁਰੂ ਕਰ ਦਿਓ ਤਾਂ ਕਿ ਇੱਕ ਬੰਦੇ ਨੂੰ ਆਦਤ ਲੱਗ ਜਾਏ ਐਂਡ ਯੂ ਜਸਟ ਫੀਲ ਦੈਟ ਆਮ ਆਦਮੀ ਨੂੰ ਲੱਗੇਗਾ ਕਿ ਇਟਸ ਅ ਪਾਲਿਸੀ ਇਜ਼ ਵੈਰੀ ਗੁੱਡ, ਇਹਦੇ ਹੈ ਨਹੀਂ ਹੈ। ਲੇਕਿਨ ਅਗਰ ਤੁਸੀਂ ਪਾਲਿਸੀ ਨੂੰ ਅੰਦਰ ਦੇਖੋਗੇ, ਉਹਦੇ 'ਚ ਹੋ ਕੀ ਰਿਹਾ ਸੀ ਕਿ ਲਾਇਸੈਂਸ ਜਿਹੜਾ ਸੀ, ਲਾਇਸੈਂਸ ਫੀ ਜਿਹੜੀ ਸੀ ਉਹਨੂੰ ਵੇਵ ਆਫ ਕਰ ਰਹੇ ਸੀ, ਮਤਲਬ ਸਰਕਾਰ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਸੀ। ਐਂਡ ਦੈਨ ਲਾਇਸੈਂਸ ਵਾਜ਼ ਆਲਸੋ ਐਕਸਟੈਂਡਡ, ਮਤਲਬ ਅਗਰ ਪੀਰੀਅਡ ਹੈ 1 ਸਾਲ ਦਾ
ਬਿਨਾਂ 1 ਸਾਲ ਦੇ ਤੁਸੀਂ ਐਕਸਟੈਂਡ ਕਰ ਦਿੰਦੇ ਹੋ, ਕੋਈ ਵੀ ਨॉर्म्स ਨਹੀਂ, ਕੋਈ ਕੁਛ ਨਹੀਂ, ਡਾਇਰੈਕਟਲੀ ਤੁਸੀਂ ਐਕਸਟੈਂਡ ਕਰ ਦਿੰਦੇ ਹੋ ਬਿਕੋਜ਼ ਯੂ ਵਾਂਟਡ ਟੂ ਬੈਨੀਫਿਟ ਵਨ ਪਾਰਟਿਕੂਲਰ ਲੌਬੀ ਜਿਹੜੀ ਸੀ ਲਿਕਰ ਮਾਫੀਆ ਦੀ ਜਿਹੜੀ ਲੌਬੀ ਸੀ, ਇੱਕ ਸਾਊਥ ਬਲਾਕ ਸੀ, ਇੱਕ ਜਿਹੜੇ ਸਾਡੇ ਵਾਲੇ ਪਾਸੇ ਦੇ ਸੀ, ਯੂ ਵਾਂਟਡ ਟੂ ਬੈਨੀਫਿਟ ਦੈਮ। ਹੁੰਦਾ ਕੀ ਸੀ ਤੁਸੀਂ ਮਤਲਬ ਐਸਾ ਨਹੀਂ ਕਿ ਕੋਈ ਬੈਨੀਫਿਟ ਕਰ ਦੇਣ, ਫॉर दैट ਯੂ वर ਟੇਕਿੰਗ ਮਨੀ, ਲੇਕਿਨ ਪੈਸਾ ਕਿਤੇ ਕੋਲ ਜਾ ਰਿਹਾ ਸੀ, ਕੌਣ ਅਮੀਰ ਹੋ ਰਿਹਾ ਸੀ? ਲਿਕਰ ਮਾਫੀਆ ਵਾਲਾ, ਉਹਨੂੰ ਪੈਸਾ ਮਿਲ ਰਿਹਾ ਸੀ ਕਿਉਂਕਿ ਦੇ वर अर्निंग, ਐਂਡ ਦੈਨ ਸਰਕਾਰ ਨੂੰ ਨਹੀਂ ਮਿਲ ਰਿਹਾ ਸੀ, ਇਹ ਮੰਤਰੀਆਂ ਕੋਲ ਜਾ ਰਿਹਾ ਸੀ, and then they were filling their coffer। और ਉਹਦੇ ਵਿੱਚ ਕਈ ਕਹਿੰਦੇ ਨੇ ਕਿ it was 580 ਕਰੋੜ ਦਾ losses ਹੋ ਗਏ, ਜਿਹੜਾ ਮੈਂ ਤੁਹਾਨੂੰ ਹੁਣੇ ਦੱਸਿਆ ਵੀ ਹੈ ਕਿ 580 ਕਰੋੜ losses is not less, it's about $69 million। ਜਾਂ ਹੋਰ ਦੂਜੀ ਚੀਜ਼ ਇੰਪੋਰਟੈਂਟ ਜਿਹੜੀ ਦੇਖੋ ਜਿਹੜੀ ਸਮਝਣੀ ਹੈ, ਆਕਸੀਜਨ ਵਾਸਤੇ ਹਾਹਾਕਾਰ ਮਚਿਆ ਹੋਇਆ ਸੀ ਕੋਵਿਡ ਸੈਕੰਡ ਵੇਵ ਵਿੱਚ। ਅਸੀਂ ਦੇਖਿਆ ਕਿ ਕਿਸ ਤਰ੍ਹਾਂ we have seen many of the Sikh ਗੁਰਦੁਆਰਾਸ were opened, ਕਿਸ ਤਰੀਕੇ ਨਾਲ ਗੁਰਦੁਆਰੇ 'ਚ ਆਕਸੀਜਨ ਲੰਗਰ ਲੱਗੇ ਹੋਏ ਸੀ, ਲੇਕਿਨ ਸਰਕਾਰ ਕੀ ਕਰ ਰਹੀ ਸੀ? ਸਰਕਾਰ ਨੂੰ ਆਕਸੀਜਨ ਵਾਸਤੇ ਨਹੀਂ ਸੀ ਪਰੇਸ਼ਾਨੀ, ਸਰਕਾਰ ਨੂੰ ਪਰੇਸ਼ਾਨੀ ਸੀ ਕਿ ਕਿਸ ਤਰੀਕੇ ਨਾਲ ਉਹਨਾਂ ਲਿਕਰ ਮਾਫੀਆ ਨੂੰ ਅਸੀਂ ਕਿਸ ਤਰ੍ਹਾਂ ਵੇਵ ਆਫ ਕਰਨਾ ਹੈ ਉਹਨਾਂ ਦੇ ਲਾਇਸੈਂਸ ਵਾਸਤੇ। भाई इंसानियत की गल सिंपल गल करनी है कि प्रायोरिटी की होनी चाहिए, प्रायोरिटी शुड नॉट बी लिकर लाइसेंस, प्रायोरिटी शुड हैव बीन ऑक्सीजन एट दैट पॉइंट ऑफ टाइम। ये सारी चीजें मिलकर देन इन्वेस्टिगेशन के दौरान पता चले कि हाउ देयर वर किकबैक्स वर इन्वॉल्व्ड इन ईडी इन्वेस्टिगेशन ऑलरेडी इट्स फाउंड अबाउट दैट, उसकी बेसिस पे है। ठीक है जी, नेक्स्ट कॉल कुलवंत जी ने साडे नाल। कुलवंत जी तुसीं आउंदे रहो। हाँ जी, गिल साहब ते प्रदीप जी नूं सत श्री अकाल। सत श्री अकाल। जिथे तक मैं सोचदा कि ये कहंदे कि सारिया पॉलिसी उन्होंने फेवर च हो गई, पर वो जी पॉलिसी नहीं लागू की सी वो तो चली नहीं, वो तो रिवर्स कर देती हो रही। दूसरा साल तो उपर हो गया सिसोदिया नूं अंदर किया कि उहदे ते केस चलदा या नहीं, या उन्होंने हजे कुछ किया ही नहीं, उन्होंने साल हो गया, उन्होंने जमानत नहीं मिली। तो इनू भी यह सी कि जे मैं जाऊँगा चाके अंदर कर दिता तो कोई केस नहीं पाना, कुछ नहीं करना, तो मैनू उत्थे खराब करना है ना। इसे करके वो भी कानून के सहारे दे नाल ही उन्होंने टालता सी कि मैं इदा नहीं आना, मैं इस तरह नहीं आना, है ना। उन्हें पता भी हुण भी यही करना उन्होंने कि चोणा करके उन्होंने रिस्क किया, कोई जमानत नहीं देनी, कोई केस नहीं चलना, क्योंकि केस चलूगा तो गौरमेंट ने उन्हें लूज भी होना, तो उन्होंने जमानत भी मिल जानी है। केस चलाते नहीं कि चुप करके अंदर करके बस बैठे है जी। ठीक है जी, आप सुन लें टैक्नीकैलिटीज़ की ने अपने प्रदीप जी बेल नूं लैके जमानत नूं लैके की इस वेले टैक्नीकैलिटीज़ ने, और जिवें कुलवंत जी ने गल की है भी जी पॉलिसी है उन्होंने तो कॉल बैक कर लिया गया सीगा, सो उस तो बाद फिर इस चीज़ के उत्ते किस तरीके दे नाल बाकी सारियां कैलकुलेशनस हुई? देखिए इस टाइम यह कि एनफोर्समेंट डायरैक्टरेट ने उन्होंने जिस टाइम अरेस्ट किया तो उसके बाद उन्होंने चाहा कि इन्हों की कस्टडी जी है 10 दिन वास्ते होनी चाहिए, बट जो केजरीवाल के वकील से उन्होंने कहा कि भाई देयर इज नो इन्वॉल्वमेंट, तो अननेसेसरली तुम उन्होंने हरास कर रहे हो तो नहीं रख सकते। लेकिन कोर्ट ने 28 मार्च तक देता हुआ है फिलहाल फॉर अनदर 6 डेज जो केजरीवाल एनफोर्समेंट डायरैक्टरेट की कस्टडी रहेंगे। ड्यूरिंग दैट पीरियड वो कहते हैं कि सवाल असीं पूछांगे, बिकॉज सवाल असीं पूछना चाहते सी, समन इस करके भेजे जाने कि तुसीं आओ कुछ सवाल तो उन्होंने पूछांगे, तेरे से क्वेश्चनर बाकायदा क्वेश्चनर होता है कि ये चीज़ा पूछी जाएगी, क्योंकि उन्होंने जो पहले इन्वेस्टिगेशन देखा सी। लेकिन अगर तुसीं सवाल को डर रहे हो, तुसीं सवाल का जवाब नहीं देना चाहते, मतलब जवाब नहीं तो तुसीं घबरा रहे हो, तो ऑब्वियसली इस करके उन्होंने 6 दिन का जो पीरियड मिले उस पीरियड के दौरान उन्होंने पूरी तरह से क्वेश्चन करेंगे। ठीक है जी, सवाल जो एंड अकॉर्डिंगली प्रदीप जी ਆਪਾਂ ਹੁਣ ਅਗਲੇ 2 ਕਾਲਸ ਲੈ ਕੇ ਹੋਰ ਤਾਂ ਆਪਾਂ ਆਪਣੀ ਗੱਲਬਾਤ ਨੂੰ ਸਮਾਪਤ ਕਰ ਦੇਣਾ। ਸੋ ਮੈਂ ਜ਼ਰੂਰ ਚਾਹੁੰਦਾ ਸੀ ਥੋੜਾ ਜਿਹਾ ਹੁਣ ਆਪਾਂ ਬਰੀਫ ਰੱਖਦੇ ਹੋਏ ਜੇ ਬੇਲ ਨੂੰ ਲੈ ਕੇ ਇਸ ਵੇਲੇ ਟੈਕਨੀਕੈਲਿਟੀਜ਼ ਕੀ ਨੇ, ਜ਼ਮਾਨਤ ਕਦੋਂ ਤੱਕ ਹੋ ਸਕਦੀ ਹੈ, ਜਾਂ ਇਹਨਾਂ ਨੂੰ ਵੀ ਅਜੇ ਇਸ ਤਰੀਕੇ ਦੇ ਨਾਲ ਹੀ ਲਟਕਾਇਆ ਜਾਏਗਾ, ਕੀ ਕਾਨੂੰਨ ਕੀ ਕਹਿੰਦਾ ਇਸ ਮੌਕੇ ਦੇ ਉੱਪਰ? देखिए डिपेंड करता है कि इफ कोर्ट इज कन्विंस्ड, अगर कोर्ट को लगता है ग्राउंड जेडे वो बेल दे कर दें, कोर्ट कन्विंस होता है तो बेल मिल भी सकती है। देखो सब तो बड़ी चीज़ है इंपॉर्टेंट समझना पड़ेगा, इंडियन इज ए डेमोक्रेसी में जड़ा है जुडिशरी इज वन ऑफ द पिलर्स। जिस तरह से गल करिए और जुडिशरी जी है कोई ऐसा नहीं कि जुडिशरी में कोई कंट्रोल करता है। देखो अगर तुम थोड़ी देर पहले देखे हो ना कि कुछ दिन पहले केस आया सी मेयर इलैक्शन चंडीगढ़ हुई सी, तो सुप्रीम कोर्ट ने कह दिता भाई बिल्कुल गलत होया, हालांकि वो फैसला जो बीजेपी के अगेंस्ट गया। जिसने फैसला बीजेपी के अगेंस्ट गया तो असं तालियां बजा के कहते हैं कि भाई सुप्रीम कोर्ट ने कमाल कर दिता, वाह वाह। इलैक्टोरल बॉन्ड्स उन्होंने फिर कसे होया, फिर उस टाइम भी वाह वाह। तो जी अगर ना बेल डिनाई हो जाए तो बेल ना दी तो बेल डिनाई कर दी तो उस वक्त असं कहते कि मोदी ने रोक दिता। देखो ये दो इस समय चलता नहीं है, मतलब कि वो गल होगी ईवीएम वाली, इलेक्शन जीत गए तो ठीक है वाह वाह,
इलेक्शन हार गए तो ईवीएम ਵਿੱਚ ਖਾਮੀ मतलब ਅਸੀਂ ਹਰ ਚੀਜ਼ ਵਿੱਚ ऐसा हो गया कि we go for the conspiracy theory। ਇਹ conspiracy theory ਨਹੀਂ, ਖਾਸ ਕਰ ਤੁਸੀਂ ਲੋਕ ਬਹੁਤ ਜ਼ਿਆਦਾ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਹੋ, ਤੁਸੀਂ ਦੂਰੋਂ ਜਿਸਲੇ ਦੇਖਦੇ ਹੋ ਤਾਂ ਤੁਹਾਨੂੰ ਹਰ ਚੀਜ਼ ਲੱਗਦੀ ਹੈ ਗਲਤ। ਕਿਉਂਕਿ ਮੈਨੂੰ ਕਈ ਵਾਰ ਲੱਗਦਾ कि जिस टाइम ਅਸੀਂ ਕਹਿੰਦੇ डेमोक्रेसी खत्म हो गई है, तो ਮੈਨੂੰ लगता है कितने डेमोक्रेसी खत्म हुई है भाई। डेमोक्रेसी तो कदे खत्म नहीं। मैं आज भी गुरुद्वारा साहब जाना, आराम नाल जाना, और जिस टाइम मैं मन करता मैं उस टाइम अरदास कर सकता, ਤੇ ਮੈਨੂੰ ਕੋਈ ਰੋਕਦਾ ਤੇ ਪਿਆ ਨਹੀਂ ਹੈ। ਆਪਾਂ ਦੇਖਦੇ ਜੀ ਨੈਕਸਟ ਕਾਲ ਦੇਖ ਲੈਣੇ ਜੀ ਕੀ ਕਹਿੰਦੇ। ਮੈਂ ਦੋਸਤੋ ਬੇਨਤੀ ਕਰਦਾ ਕਿ ਹੋਰ ਕਾਲਸ ਨਹੀਂ ਲਵਾਂਗੇ, ਹੁਣ 3 ਕਾਲਸ ਨੇ ਸਾਡੇ। ਰਾਜੀਵ ਜੀ, ਉਸ ਤੋਂ ਬਾਅਦ ਸ਼ਰਮਾ ਜੀ, ਦੈਨ 7458। these will be the last 3 calls। ਹਾਂਜੀ ਰਾਜੀਵ ਜੀ, ਤੁਸੀਂ ਆਉਂਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਹਿਲਾਂ ਤੇ ਦੋ ਸਵਾਲ ਹੈਗੇ ਆ। ਹਾਂਜੀ, ਇੱਕ ਤੇ ਜੀ ਜਿਹੜਾ ਸੈਂਟਰਲ ਗਵਰਨਮੈਂਟ ਹੈ, ਜੇ ਬਿਲਕੁਲ ਚੋਣ ਜਿਹੜੇ ਹੈਗੇ ਬਿਲਕੁਲ ਨਜ਼ਦੀਕ ਹੈਗੇ ਆ, ਉਹਦੇ ਬਿਲਕੁਲ close to the elections, if central government does that, ਸਾਰਿਆਂ ਨੂੰ ਪਤਾ ਹੁੰਦਾ, ਕੋਈ ਇੰਨਾ ਮੂਰਖ ਨਹੀਂ ਹੁੰਦਾ ਕਿ ਬਈ ਉਹ ਜਿਹੜਾ ਅਗਲੀ ਪਾਰਟੀ ਹੈਗੀ ਉਹਨਾਂ ਨੂੰ ਬਹੁਤ ਤਗੜੇ ਸਿੰਪਥੀ ਵੋਟਸ ਮਿਲਨੇ ਜੇ ਇਸ ਤਰ੍ਹਾਂ ਜੇ ਇਸ ਵਾਰੀ ਕੀਤਾ ਤੇ, ਜੇ ਇਸ ਮੌਕੇ ਤੇ ਕੀਤਾ ਤੇ। ਇੱਕ ਚੀਜ਼। ਦੂਜੀ ਚੀਜ਼, ਜਿਹੜੀ ਸੁਨੀਤਾ ਕੇਜਰੀਵਾਲ ਦੀ ਖਬਰ ਆਂਦੀ ਵੀ ਹੈ ਕਿ ਨੈਕਸਟ ਜੇ ਇਹਨੂੰ ਅੰਦਰ ਕੀਤਾ ਬਹੁਤ ਲੰਬੇ ਟਾਈਮ ਲਈ, ਤੇ ਸੁਨੀਤਾ ਕੇਜਰੀਵਾਲ will be the next sitting chief minister of Delhi। ਤੇ ਜੇ ਉਹ ਹੋ ਜਾਂਦਾ ਤੇ ਇਹ ਤੇ ਫਿਰ ਸਾਰਿਆਂ ਨੂੰ ਸੋਚਣ ਵਾਲੀ ਗੱਲ ਹੈਗੀ ਆ ਕਿ this is another ਲਾਲੂ ਪ੍ਰਸਾਦ and family under making। ਠੀਕ ਹੈ ਜੀ। no difference between the other politicians and him, please। ਠੀਕ ਹੈ ਜੀ, ਮੈਂ ਆਪਾਂ ਤੁਸੀਂ ਦੂਸਰਾ ਸਵਾਲ ਵੀ ਨਾਲ ਹੀ ਪੁੱਛ ਲਓ ਪਲੀਜ਼। ਮੈਂ ਪੁੱਛ ਲਿਆ ਜੀ, 2 ਸਵਾਲ ਹੋ ਗਏ ਨਾ। ਸੋ ਇੱਕ ਤਾਂ ਹੋ ਗਿਆ ਜੀ ਇਹਨਾਂ ਦੀ ਵਾਈਫ ਦੇ ਬਾਰੇ। ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਠੀਕ ਹੈ ਜੀ, ਠੀਕ ਹੈ ਰਾਜੀਵ ਜੀ, ਬਹੁਤ ਮਿਹਰਬਾਨੀ ਸਰ, ਥੈਂਕ ਯੂ। ਹਾਂਜੀ ਪ੍ਰਦੀਪ ਜੀ। ਕੋਈ ਡਿਫਰੈਂਸ ਨਹੀਂ ਹੁੰਦਾ, ਬਿਲਕੁਲ ਇਹ ਸਹੀ ਕਹਿ ਰਹੇ, ਕੋਈ ਡਿਫਰੈਂਸ ਨਹੀਂ ਹੋਏਗਾ। ਦੇਖੋ ਐਟ ਦ ਐਂਡ ਆਫ ਦ ਡੇ ਤੁਸੀਂ ਯੂ ਆਰ ਓਨਲੀ ਥਿੰਕਿੰਗ ਅਬਾਊਟ ਯੂਰ ਪਰਿਵਾਰ, ਯੂ ਵਾਂਟ ਦੈਟ ਪਾਵਰ ਟੂ ਸਟੇ ਇਨ ਯੂਰ ਫੈਮਿਲੀ। ਦਿਸ ਇਜ਼ ਵਾਟ ਐਕਚੁਅਲੀ ਡਾਇਨਾਸਟੀ ਪੋਲਿਟਿਕਸ ਇਜ਼ ਆਲ ਅਬਾਊਟ। ਇਹੋ ਤੇ ਚੀਜ਼ ਹੋ ਰਹੀ ਹੈ। ਲਾਲੂ ਪ੍ਰਸਾਦ ਨੇ ਕੀ ਕੀਤਾ ਸੀ, ਹੁਣ ਇਹੋ ਸਿਰਫ ਡਿਫਰੈਂਸ ਸੀ ਕਿ ਲਾਲੂ ਪ੍ਰਸਾਦ, ਦੇਖੋ ਇਸ ਵਾਲੇ ਕੇਸ ਵਿੱਚ ਹਲੇ ਤੱਕ ਜਿਹੜਾ ਹੈ, ਹਲੇ ਤੱਕ ਇਹ ਕਹਿ ਰਹੇ ਕਿ ਕੇਜਰੀਵਾਲ ਵਿਲ ਕੰਟੀਨਿਊ ਟੂ ਰਿਮੇਨ ਚੀਫ ਮਿਨਿਸਟਰ, ਐਂਡ ਉਹਨੇ ਆਲਰੇਡੀ मतलब मेल भी कर देती हुई है, मेल फ्रॉम जेल। मतलब जो लोग सवाल पूछ रहे हैं, भाई एक आदमी जेल में चला गया है, तो जेल में जाके पता कितना चीफ मिनिस्टर रह सकता है, कैसी एग्जांपल तुम सेट कर रहे हो। अगर हो सकता है कि प्रेशर आंदा है तो मे बी सुनीता अग्रवाल कैन बी दिस द चीफ मिनिस्टर। तो कहानी वही होनी है पुरानी, ਜਿਹੜਾ ਚਾਰਾ ਘੁਟਾਲਾ ਵਿੱਚ ਹੋਇਆ ਸੀ, ਉਹ ਲਿਕਰ ਸਕੈਮ ਵਿੱਚ ਹੋ ਰਿਹਾ। ਐਟ ਦ ਐਂਡ ਆਫ ਦ ਡੇ ਆਲ ਰਿਮੇਨ ਪੋਲੀਟੀਸ਼ੀਅਨ। ਜਿਹੜੀ ਵੱਡੀ ਗੱਲਾਂ ਕਰਦੇ ਨੇ, ਮੇਰੇ ਖਿਆਲ ਵਿੱਚ ਦੇ ਆਰ ਨਾਟ ਏਬਲ ਟੂ ਟਰਾਂਸਲੇਟ देयर ਵਰਡਸ ਇਨਟੂ ਐਕਸ਼ਨ। ਵਾਟ ਇਜ਼ ਮੋਰ ਇੰਪੋਰਟੈਂਟ ਇਜ਼ ਦੈਟ ਤੁਸੀਂ ਆਪਣੇ ਲਫ਼ਜ਼ਾਂ ਨੂੰ ਐਕਸ਼ਨ ਵਿੱਚ ਟਰਾਂਸਲੇਟ ਕਰੋ, ਫਿਰ ਤੁਸੀਂ ਕਹੋ ਮਿਸਟਰ ਕਲੀਨ, ਅਤੇ ਦੈਨ ਲੋਕ ਸਮਝ ਆਣਗੇ। ਪਬਲਿਕ ਇਹ ਜਨਤਾ ਸਭ ਜਾਣਦੀ ਹੈ। ਥੋੜੇ ਜਿਹੇ ਕਹਿੰਦੇ ਨਾਈ ਨੂੰ ਕਹਿੰਦੇ ਨਾ, ਨਾਈ ਜਿਸੇ ਬਾਲ ਕੱਟਦਾ ਨਾਈ, ਉਹ ਕਹਿੰਦਾ ਨਾਈਆ ਬਾਲ ਕਿੰਨੇ, ਕਹਿੰਦਾ ਕੱਟਾਂਗਾ ਤੇ ਸਾਹਮਣੇ ਆ ਜਾਣਗੇ। ਹੁਣ ਇਲੈਕਸ਼ਨ ਆ ਰਹੀ ਹੈ ਤੇ ਸਭ ਸਾਹਮਣੇ ਆ ਜਾਏਗਾ। ਪਬਲਿਕ ਇਹਨੂੰ ਦਿੰਦੀ ਹੈ, ਪਬਲਿਕ ਜਾਣਦੀ ਹੈ ਸਭ। ਆਪਾਂ ਨੈਕਸਟ ਕਾਲ ਲੈ ਲੈਣੇ ਜੀ ਸ਼ਰਮਾ ਜੀ, ਫਿਰ ਉਸ ਤੋਂ ਬਾਅਦ 7458। ਇਹ ਲਾਸਟ 2 ਕਾਲਸ ਹੋਣਗੀਆਂ ਜੀ। ਹਾਂਜੀ ਸ਼ਰਮਾ ਜੀ, ਤੁਸੀਂ ਆਉਂਦੇ ਰਹੋ ਜੀ। ਹਾਂਜੀ ਨਮਸਕਾਰ ਜੀ ਸਾਰਿਆਂ ਨੂੰ। ਥੈਂਕ ਯੂ ਵੈਰੀ ਮਚ ਫॉर ਸੱਚ ਅ ਨਿਊਟਰਲ ਕਾਈਂਡ ਆਫ ਐਨਾਲਿਸਿਸ। ਇਹ ਨਾ ਜਿਹੜਾ ਹੁਣ ਜਿਹੜਾ ਆਪਾਂ ਹੁਣੇ ਅਰਜੀਤ ਜੀ ਸ਼ਾਇਦ ਦੱਸ ਗਏ ਸੀ, ਆਈ ਥਿੰਕ ਹੀ ਵਾਜ਼ ਡਾਇਰੈਕਟਿੰਗ ਟੁਵਰਡ ਦੈਟ ਪੁਆਇੰਟ ਆਲਸੋ, ਵੀ ਆਪਾਂ ਨੂੰ ਥੋੜਾ ਦੇਖਣਾ ਪੈਣਾ ਵਾਕਈ ਜੇ ਇਹ ਬੜੀ ਸਿੰਪਥੈਟਿਕ ਵੋਟ ਬਹੁਤ ਮਿਲਣੀ ਸੀ ਉਹਨਾਂ ਤੇ ਬੜਾ ਮੈਨੂੰ ਲੱਗਦਾ ਗਵਰਨਮੈਂਟ ਨੇ ਬਹੁਤ ਰਿਸਕ ਲਿੱਤਾ ਵਾ ਉਹਨੂੰ ਅੰਦਰ ਕਰਕੇ, ਵੀ ਜੇ ਵਾਕਈ ਲੋਕੀ ਟਰਸਟ ਕਰਦੇ ਆ ਵੀ ਹੀ ਓਨੈਸਟ ਐਂਡ ਦੇ ਪੁੱਟ ਹਿਮ ਦ ਜੇਲ, ਤਾਂ ਉਹਦਾ ਬੜਾ ਉਹਦਾ ਬੈਨੀਫਿਟ ਮੇਰੇ ਪੋਲੀਟੀਕਲ ਮਾਈਲੇਜ ਕਾਫੀ ਮਿਲ ਸਕਦਾ ਵਾ। ਵੇਅਰ ਐਜ਼ ਮਤਲਬ ਗਵਰਨਮੈਂਟ ਨੂੰ ਪੱਕਾ ਵਿਸ਼ਵਾਸ ਲੱਗਦਾ ਵੀ ਇਹਨਾਂ ਦੀ ਇਨਵੋਲਵਮੈਂਟ ਹੈਗੀ ਹੈ, ਰਾਈਟ। तो ਆਪਾਂ ਨਾ somehow ਆਪਾਂ I'm also one of ਪੰਜਾਬੀ ਲਾਈਕ ਆਪਾਂ we are so tempted, ਇੱਕੋ ਮਿੰਟ 'ਚ ਆਪਾਂ ਕਿਸੇ ਬੰਦੇ ਨੂੰ ਉੱਚੇ ਸਮਾਨ 'ਚ ਲੈ ਜਾਂਦੇ ਹਾਂ ਤੇ ਲਾਉਣ ਲੱਗੇ ਵੀ ਮਤਲਬ ਬੜੇ ਟੈਂਪਟਿਵ ਜਿਹਾ ਪ੍ਰੋਗਰਾਮ ਹੈਗਾ ਵਾ। ਮਤਲਬ ਜਿਹੜੀ ਮੱਧਮ ਸਟੋਰੀ ਨਾ ਹੋਣ ਕਰਕੇ ਆਪਾਂ ਨੂੰ ਬੜਾ ਔਖਾ ਹੋ ਜਾਂਦਾ ਕਿਸੇ ਬਾਰੇ ਉਹਦੇ ਖਿਲਾਫ ਕੁਛ ਸੁਣਨਾ ਸਾਣਾ। ਹੁਣ ਇੰਨਾ ਜਦੋਂ ਇੰਨੇ ਪ੍ਰੂਵ ਹੋ ਗਏ ਹੈ, ਦੇਖੋ ਪ੍ਰੂਵ ਨਹੀਂ ਹੋਇਆ ਖੈਰ, ਐਲੀਗੇਸ਼ਨ ਹੈਗੇ, ਸੋ ਦੇ ਸ਼ੁੱਡ ਕੋਆਪਰੇਟ ਆਈਡੀਅਲੀ। ਮਤਲਬ ਠੀਕ ਹੈ, ਉਹ ਕਹਿੰਦੀ ਫੜ ਕੇ ਫੜ ਕੇ ਤਾਂ ਪਹਿਲਾਂ ਵੀ ਬਿਠਾ ਸਕਦੇ ਸੀ, ਉਹ ਤਾਂ ਘੜੇ ਦੀਆਂ ਮੱਛੀਆਂ ਨੇ, ਗਵਰਨਮੈਂਟ ਜਿਹਨੂੰ ਮਰਜ਼ੀ ਫੜ ਲਵੇ, ਹੈ ਨਾ ਜੀ। ਠੀਕ ਹੈ ਜੀ। ਆਈ ਥਿੰਕ ਵੀ ਲੈਟਸ ਨਾਟ ਬੀ ਟੈਂਪਟਿਵ ਆਲ ਆਫ ਅਸ ਨਾਓ, ਬਟ ਲੈਟਸ ਵੀ ਹੈਵ ਟੂ ਟਰਸਟ ਸਮਵੇਅਰ। ਕੁਝ ਇਨਵੈਸਟੀਗੇਸ਼ਨ ਏਜੰਸੀ ਦੇ ਟਰਸਟ ਕਰਨਾ ਪਊਗਾ ਭਾਈ, ਕੁਛ ਤਾਂ ਕਰਨਗੇ ਨਾ ਉਹ।
ਮਤਲਬ ਦੁੱਧ ਪਾਣੀ ਕਰਨਾ ਪਊਗਾ। ਐਦਾਂ ਨਹੀਂ ਹੈਗਾ ਵੀ ਉੱਥੇ ਇੰਨੀ ਵੀ ਨੇਰਗਰਦੀ ਮਤਲਬ ਪਤਾ ਨਹੀਂ। ਆਈ ਸਟਿਲ ਬਲੀਵ ਥੋੜਾ ਸਿਸਟਮ ਲੈਟ ਇਟ ਵਰਕ, ਵੀ ਆਪਾਂ ਕਿਸੇ ਪਾਸੇ ਨਾ ਜਾਈਏ ਤਾਂ ਆਪਾਂ ਅੱਗੇ ਬੜੇ ਧੋਖੇ ਖਾ ਜੀ। ਪਤਾ ਨਹੀਂ ਆਪਣਾ ਕਦੋਂ ਆਪਣੀ ਪੋਲੀਟੀਕਲ ਮੈਚਿਓਰਿਟੀ ਆਉਣ, ਹੁਣ ਆਪਣੇ ਲੋਕਾਂ ਨੂੰ ਟਰਸਟ ਡੈਫਿਸਿਟ ਹੋਏਗੀ ਨਾ, ਉਹਨੂੰ ਆਈਡੀਅਲੀ ਉਹਨੂੰ ਪ੍ਰੂਵ ਕਰਨਾ ਚਾਹੀਦਾ ਵੀ ਇੱਕ ਆਈਡੀਅਲ ਸਿਟੀਜ਼ਨ ਕਿੱਦਾਂ ਮਤਲਬ ਕਿਸੇ ਦਾ ਉਹ ਕਰਨਾ ਹੀ ਪਊਗਾ ਨਾ ਜੀ। ਮਤਲਬ ਬੜੀ ਮਿਹਰਬਾਨੀ ਸਰ। ਉਹੀ ਆ ਚੀਫ ਮਿਨਿਸਟਰ ਮੰਨੂਗਾ ਕੋਈ ਕਿਸੇ ਕਾਨੂੰਨ ਨੂੰ, ਤਾਂ ਆਮ ਬੰਦਾ ਫਿਰ ਤਾਂ ਕਿਉਂ ਹੋ ਜੂ ਕੰਮ। ਮਿਹਰਬਾਨੀ ਸ਼ਰਮਾ ਸਾਹਿਬ, ਬਹੁਤ ਸ਼ੁਕਰੀਆ ਜੀ, ਥੈਂਕ ਯੂ ਸੋ ਮਚ। ਹਾਂਜੀ ਪ੍ਰਦੀਪ ਜੀ, ਤੁਸੀਂ ਕੁਇਕ ਕਮੈਂਟ ਦੇ ਦਿਓ, ਫਿਰ ਲਾਸਟ ਕਾਲ ਲੈਣੇ ਜੀ ਆਪਾਂ। ਬਿਲਕੁਲ ਇੱਕ ਕਮੈਂਟ। ਮੇਰੇ ਖਿਆਲ ਵਿੱਚ ਸਾਡੀ ਪ੍ਰੋਬਲਮ ਇਹ ਹੈ ਕਿ ਅਸੀਂ ਕਹਿੰਦੇ ਸ਼ਾਰਟ ਮੈਮੋਰੀ ਬੜੀ ਹੁੰਦੀ ਹੈ ਸਾਨੂੰ। ਦੇਖੋ ਇਸ ਟਾਈਮ ਅਸੀਂ ਕਈ ਲੋਕ ਸਵਾਲ ਚੁੱਕਣਾ ਸ਼ੁਰੂ ਹੋ ਗਏ, ਕਹਿੰਦੇ ਜੇ ਡਿਕਟੇਟੋਰੀਅਲ ਐਟੀਟਿਊਡ ਹੈ, ਡੈਮੋਕ੍ਰੇਸੀ ਖਤਮ ਹੋ ਰਹੀ ਹੈ। ਮੇਰੇ ਖਿਆਲ ਲੋਕ ਭੁੱਲ ਗਏ ਇੰਦਰਾ ਗਾਂਧੀ ਦੇ ਟਾਈਮ ਦਾ ਐਮਰਜੈਂਸੀ। ਅਗਰ ਡੈਮੋਕ੍ਰੇਸੀ ਕਦੇ ਖਤਮ ਹੋਈ ਸੀ, ਦੈਟ ਵਾਜ਼ ਓਨਲੀ ਡਿਊਰਿੰਗ ਐਮਰਜੈਂਸੀ ਟਾਈਮ। ਇਸ ਵਕਤ ਐਸੀ ਕੋਈ ਐਮਰਜੈਂਸੀ ਨਹੀਂ ਲੱਗੀ ਹੋਈ ਹੈ। ਔਰ ਬਿਲਕੁਲ ਮੈਨੂੰ ਲੱਗਦਾ ਹੈ ਕਿ ਸਾਨੂੰ ਖੁਸ਼ ਹੋਣਾ ਚਾਹੀਦਾ ਹੈ, ਐਜ਼ ਏ ਕਾਮਨ ਮੈਨ, ਇੱਕ ਟੈਕਸ ਪੇਅਰ ਨੂੰ ਖੁਸ਼ ਹੋਣਾ ਚਾਹੀਦਾ ਹੈ ਕਿ ਯੈਸ, ਐਕਸ਼ਨ ਇਜ਼ ਇਨੀਸ਼ੀਏਟਡ ਅਗੇਂਸਟ ਹੂਸੋਐਵਰ, ਬਿਕॉज no one is above law and custodian of law. If he is breaking law, action should be initiated against that person. Investigation will take there. What actually investigation will come out, let's see, wait and watch. लेकिन सब तो बड़ी चीज है जरा ईवीएम का बटन दबान जाएगा ना पब्लिक, वो डिसाइड करेगी। They will decide the fate of Kejriwal, they will decide fate of Aam Aadmi Party, and they will decide the fate of other parties also. इस करके मुझे लगता है we should wait for that Lok Sabha election to start, and EVM button will decide what way the pendulum will swing. So last call ਲੈਂਦੇ ਹਾਂ ਜੀ 7458। ਕੀ ਨਾਮ ਹੈ ਜੀ ਤੁਹਾਡਾ? ਹਾਂਜੀ, ਮੇਰਾ ਨਾਮ ਤਰੁਣ ਹੈ ਜੀ। ਸਤਿ ਸ਼੍ਰੀ ਅਕਾਲ ਤਰੁਣ ਜੀ। ਔਰ ਮੈਂ ਦੋਸਤੋ ਦੱਸ ਦਿੰਦਾ ਕਿ ਇਸ ਵੇਲੇ ਸਾਡੇ ਨਾਲ ਪ੍ਰਦੀਪ ਦੱਤਾ ਹੋਰੀ ਜਿਹੜੇ ਕਿ ਚੀਫ ਐਡੀਟਰ ਨੇ ਟਾਈਮਜ਼ ਨਾਓ ਅਦਾਰੇ ਤੋਂ, ਸੋ ਉਹਨਾਂ ਦੇ ਨਾਲ ਸਾਡੀ ਖਾਸ ਗੱਲਬਾਤ, ਔਰ ਨਾਲ ਦੇ ਨਾਲ ਭੁਪਿੰਦਰ ਸਿੰਘ ਹੋਰੀ ਸਾਡਾ ਇਨਸਾਈਡ ਸਟੋਰੀ ਸੈਗਮੈਂਟ। ਔਰ ਲਾਸਟ ਕਾਲ ਲਵਾਂਗੇ, ਇਸ ਤੋਂ ਬਾਅਦ ਮੇਰੀ ਬੇਨਤੀ ਹੈ ਜੀ ਹੋਰ ਕਾਲਸ ਨਾ ਕਰਿਓ। ਹਾਂਜੀ ਸਰ, ਤੁਸੀਂ ਆਉਂਦੇ ਰਹੋ ਜੀ। ਹਾਂਜੀ ਵੀਰ ਜੀ, ਮੈਂ ਦੋ ਨਿੱਕੇ ਸਵਾਲ ਸੀਗੇ। ਹਾਂਜੀ, ਪਹਿਲਾਂ ਮੈਂ ਹੁਣੇ ਸੁਣਿਆ ਸੀਗਾ ਜਿੱਦਾਂ ਉਹ ਕਹਿ ਰਿਹਾ ਕਿ ਉਹਨਾਂ ਨੇ ਸਰਕੂਲਰ ਜਾਰੀ ਕੀਤਾ ਹੈਗਾ। ਇਹ ਸਰਕੂਲਰ ਜਿੱਦਾਂ ਈਡੀ ਦੇ ਦਫ਼ਤਰ 'ਚੋਂ ਜਾਰੀ ਹੋਇਆ, ਕਿਉਂਕਿ ਜਿੱਥੇ ਤੱਕ ਮੇਰੀ ਨੌਲੇਜ ਹੈਗਾ, ਈਡੀ ਦੇ ਦਫ਼ਤਰ ਦੇ ਵਿੱਚ ਜਿੱਦਾਂ ਕੋਈ ਵੀ ਪਰਿੰਦਾ ਪਰ ਨਹੀਂ ਮਾਰ ਸਕਦਾ, ਮੋਬਾਈਲ ਵਗੈਰਾ ਉਹ ਸਾਰੇ ਕੱਟ ਆਫ ਕਰ ਦਿੱਤੇ, ਉਹਨਾਂ ਦੇ ਸੋਰਸਿਸ ਸਾਰੇ ਕੱਟ ਆਫ ਕਰ ਦਿੱਤੇ ਜਾਂਦੇ ਨਾ। ਤੇ ਈਡੀ ਪੈਨ ਜਾਂ ਪੇਪਰ ਦੇ ਨਹੀਂ ਸਕਦੀ ਉਹਨੂੰ ਕੇਜਰੀਵਾਲ ਨੂੰ ਵੀ ਆਹ ਲਿਖ ਦੇ, ਸਰਕੂਲਰ ਜਾਰੀ ਕਰ ਦੇ। ਮੇ ਬੀ ਉਹ ਪਹਿਲਾਂ ਮਤਲਬ ਆਤਿਸ਼ੀ ਜੀ ਨੂੰ ਦੇ ਕੇ ਚਲੇ ਗਏ ਹੋਣੇ ਆ, ਉਹ ਡਿਫਰੈਂਟ ਸਿਨੈਰੀਓ। ਇਹ ਕਾਮਨ ਸਵਾਲ ਹੈ। ਦੂਸਰਾ ਮੇਰਾ ਸਵਾਲ ਹੈ ਕਿ ਜਿੱਦਾਂ ਆਪਣੇ ਸਪੂਫਿੰਗ ਦਾ, ਕਿ NIA ਇਨਵੋਲਵ ਹੋ ਸਕਦੀ ਹੈ ਇਸ ਕੇਸ ਦੇ ਵਿੱਚ, ਕਿਉਂਕਿ ਜਰਮਨ ਐਂਬੈਸਡਰ ਨੂੰ ਮਤਲਬ MEA ਨੇ ਤਲਬ ਕੀਤਾ ਸੀਗਾ। ਇਹ ਮਤਲਬ ਮੈਂ ਪੁੱਛਣਾ ਚਾਹੁੰਦਾ ਕਿ NIA ਇਨਵੋਲਵ ਹੋ ਸਕਦੀ ਸਪੂਫਿੰਗ ਦੇ ਕੇਸ ਵਿੱਚ ਆਪਣੇ ਜਿਹੜੇ ਐਡੀਟਰ ਸਾਹਿਬ ਹੈਗੇ। ਠੀਕ ਹੈ ਜੀ, ਠੀਕ ਹੈ ਤਰੁਣ ਜੀ, ਬਹੁਤ ਮਿਹਰਬਾਨੀ ਸਰ, ਥੈਂਕ ਯੂ ਸੋ ਮਚ। ਹਾਂਜੀ ਪ੍ਰਦੀਪ ਜੀ, ਇਹ ਦੋਨੋਂ ਪੁਆਇੰਟਸ ਕਿਵੇਂ ਫਿਰ ਇਹ ਜਿਹੜਾ ਸਰਕੂਲਰ ਹੈ ਜਾਂ ਫਰਮਾਨ ਕਿਵੇਂ ਜਾਰੀ ਹੋਇਆ, ਪਹਿਲੀ ਗੱਲ ਤਾਂ ਅਗਰ ਤੁਸੀਂ ਇਨਵੈਸਟੀਗੇਸ਼ਨ ਦੇਖੋਗੇ ਨਾ, ਜਿਸ ਤਰ੍ਹਾਂ ਇਨਵੈਸਟੀਗੇਸ਼ਨ ਜਾਏਗੀ, ਜੋ ਇਨਵੋਲਵ ਹੋਏਗਾ। ਫॉर एग्जांपल ਸਟਾਰਟਿੰਗ ਵਿੱਚ ਜਿਸਲੇ ਕੇਸ ਹੋਇਆ ਸੀ, ਇਟ ਵਾਸ ਚੀਫ ਸੈਕਟਰੀ ਵਾਸ ਏਬਲ ਟੂ ਰੀਡ रेड फ्लैग। उन्हें किया कि भाई देखो तुसी नुकसान कितना हो रहा है, हाउ मच वी हैव लॉस्ट स्टेट एक्सचेकर। देन फाइनली इट वाज द CBI दैट हैज स्टार्टेड इन्वेस्टिगेशन। लेकिन जिस तरह मामला अगले बढ़ता गया, फाइनली एनफोर्समेंट डायरेक्टरेट आल्सो केम। इफ इट टर्न्स आउट टू बी समथिंग लाइक दैट, लगेगा कि कुछ और भी एंगल आ रहा है, that money had gone to some anti-national for the anti-national activity या किते और जा रहा है, तो maybe NIA can also come over in. लेकिन इस करके फिलहाल they will try to connect all dots. That's what actually agencies are doing, and ਸਾਨੂੰ ਆਪਣੀ faith होना चाहिए एजेंसी। at the end of the day वो भी हिंदुस्तानी एजेंसीज है, कोई ऐसा तो है नहीं है कोई बाहर तो आई दिन and they have any kind of a vendetta against Kejriwal. So we should have faith in them. They have done a good job in the past. ਅਸੀਂ ਅਗਰ ਸਵਾਲੀਆ ਨਿਸ਼ਾਨ ਲਗਾਉਣਾ ਸ਼ੁਰੂ ਕਰ ਦਾਂਗੇ, that means ਸਾਨੂੰ ਕੱਲ ਤੇ ਫਿਰ ਐਸਾ ਹੋਏਗਾ ਕਿ ਜਿਹੜੇ ਲੋਕ ਕੁਐਸਚਨ ਮਾਰਕ ਫੇਸ ਕਰਨ ਨਾ ਹਰ ਚੀਜ਼ ਉੱਪਰ, ਉਹ ਤੇ ਕੱਲ ਕਹਿਣਗੇ ਯੂਨਾਈਟਿਡ ਨੇਸ਼ਨ ਨੂੰ ਬੁਲਾਓ ਜੀ ਇਨਵੈਸਟੀਗੇਸ਼ਨ ਵਾਸਤੇ ਕੇਜਰੀਵਾਲ ਦੀ। ਐਸਾ ਨਹੀਂ ਹੁੰਦਾ, ਕੰਟਰੀ ਵਿੱਚ ਇਨਵੈਸਟੀਗੇਸ਼ਨ ਏਜੰਸੀ ਤੇ ਭਰੋਸਾ ਕਰਨਾ ਹੁੰਦਾ। ਠੀਕ ਹੈ ਪ੍ਰਦੀਪ ਜੀ, ਆਪਾਂ ਹੁਣ ਕਲੋਜ਼ਿੰਗ ਰਿਮਾਰਕਸ ਲੈਣੇ ਆ। ਪਹਿਲਾਂ ਆਪਾਂ ਚੱਲਦੇ ਹਾਂ ਭੁਪਿੰਦਰ ਹੋਣਾ ਕੋਲ, ਫਿਰ ਤੁਹਾਡੇ ਕੋਲ ਆਪਣਾ ਕੋਸ਼ਿਸ਼ ਹੋਏਗੀ ਸਾਡੀ ਅਗਲੇ 2-2.5 ਮਿੰਟ ਦੇ ਵਿੱਚ ਅਸੀਂ ਵਾਈਂਡ ਅਪ ਕਰ ਦਈਏ। ਭੁਪਿੰਦਰ ਜੀ, ਤੁਸੀਂ ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ? ਇਹਨੂੰ ਕਿ ਬਹੁਤ ਸਾਰੇ ਪੁਆਇੰਟਸ ਹੋਣਗੇ ਜਿਹੜੇ ਅਸੀਂ ਡਿਸਕਸ ਕਰ ਸਕਦੇ ਹਾਂ, ਔਰ ਆਉਣ ਵਾਲੇ ਦਿਨਾਂ 'ਚ ਆਪਾਂ ਜ਼ਰੂਰ ਇਹਦੇ ਬਾਰੇ 'ਚ ਤੁਹਾਨੂੰ ਵੀ ਔਰ ਪ੍ਰਦੀਪ ਜੀ ਨੂੰ ਵੀ ਬੋਦਰ ਕਰਦੇ ਰਹਾਂਗੇ। ਸੋ ਭੁਪਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਅਖੀਰ ਦੇ ਵਿੱਚ? ਹਰਜਿੰਦਰ ਜੀ, ਦੇਖੋ ਪ੍ਰਧਾਨ ਮੰਤਰੀ ਦਾ ਸੰਦੇਸ਼ ਪਿਛਲੇ 15 ਅਗਸਤ ਦਾ ਬੜਾ ਕਲੀਅਰ ਹੈਗਾ ਕਿ ਭਾਰਤ ਜਿਹੜਾ ਹੈਗਾ ਇੱਕ ਵਿਸ਼ਾਲ ਦੇਸ਼ ਹੈ ਔਰ ਦੁਨੀਆ ਦੀ ਸਭ ਤੋਂ ਵੱਡਾ ਲੋਕਤੰਤਰ ਹੈ। ਦੇਸ਼ ਵੱਡੇ ਲਕਸ਼ ਰੱਖਣਾ ਔਰ ਵੱਡੇ ਲਕਸ਼ਾਂ ਨੂੰ ਤੈਅ ਕਰਨਾ ਚੰਗੀ ਤਰ੍ਹਾਂ ਜਾਣਦਾ। ਠੀਕ ਹੈ ਜੀ। ਜੀ ਹਰਜਿੰਦਰ ਜੀ, ਠੀਕ ਹੈ ਸਰ। ਅੱਛਾ ਪ੍ਰਦੀਪ ਜੀ, ਸੌਰੀ, ਤੁਹਾਡੇ ਕਲੋਜ਼ਿੰਗ ਰਿਮਾਰਕਸ ਲੈਣ ਤੋਂ ਪਹਿਲਾਂ ਜਿਹੜਾ NIA ਨਾਲ ਸੰਬੰਧਿਤ ਸਵਾਲ ਪੁੱਛਿਆ ਸੀ ਤਰੁਣ ਹੋਰਾਂ ਨੇ, ਉਹਦੇ ਕੀ ਪ੍ਰੋਬੇਬਿਲਿਟੀਜ਼ ਜਾਂ ਹੋਰ ਇਸ ਤਰੀਕੇ ਦੇ ਨਾਲ ਕਿਸੇ ਕਹਿ ਲਈ ਵੀ ਕੌਂਸਪੀਰੇਸੀ ਦੇ ਤਹਿਤ ਕੇਜਰੀਵਾਲ ਹੋਰਾਂ ਨੂੰ ਜਾਂ ਬਾਕੀ ਜਿਹੜੇ ਲੀਡਰ ਨੇ ਉਹਨਾਂ ਨੂੰ ਫਸਾਉਣ ਦੇ ਲਈ ਤਰੀਕੇ ਦੇ ਨਾਲ ਕੋਈ ਕੰਮ ਕੀਤਾ ਜਾ ਸਕਦਾ?
देखो जिस तरह की डेवलपमेंट होगी, जिस तरह की इन्वेस्टिगेशन आएगी, अकॉर्डिंगली एजेंसीज विल बी कमिंग इन। देखो मैं तुम जिस तरह किया कि पहले इट वाज सीबीआई, फिर लग गया कि मनी ट्रांजैक्शन का मामला आ रहा है तो एनफोर्समेंट डायरेक्टरेट फाइनली कि उन इन्वेस्टिगेशन वो कर रहे हैं। अगर और कुछ निकल के आता है तो एनआईए दे रिलेटेड होएगा, दे विल आल्सो बी कमिंग बिकॉज दे कैन आल्सो एट द एंड ऑफ द डे ਜਿਹੜਾ इंपॉर्टेंट है कि दुध ਦਾ ਦੁੱਧ ਪਾਣੀ ਦਾ ਪਾਣੀ करना है कि what actually is whosoever is involved if he is a key ਜਿਹੜੀਆਂ ਏਜੰਸੀਜ਼ ਨੇ ਇਸ ਤਰੀਕੇ ਦੀਆਂ, ਸੌਰੀ ਪ੍ਰਦੀਪ ਜੀ ਮੈਂ ਗੱਲ ਕੱਟਤੀ ਤੁਹਾਡੀ, ਉਹਨਾਂ ਦੇ ਉੱਪਰ ਆਮ ਤੌਰ ਦੇ ਉੱਤੇ ਅਸੀਂ ਜਦੋਂ ਜਿਵੇਂ ਦੁਬਾਰਾ ਆਪਾਂ ਉਹ ਰਿਪੀਟ ਹੀ ਕਰਨ ਲੱਗਿਆ ਗੱਲ ਕਿ ਇੱਥੇ ਕੈਨੇਡਾ 'ਚ ਬੈਠੇ ਜਾਂ ਹੋਰ ਬਾਹਰ ਬੈਠੇ ਜਿਹੜੇ ਸਾਡੇ ਪੰਜਾਬੀ ਨੇ ਜਾਂ ਹੋਰ ਵੱਖ-ਵੱਖ ਕਮਿਊਨਿਟੀਜ਼ ਨਾਲ ਜੁੜੇ ਹੋਏ ਲੋਕ ਨੇ, ਕਈ ਵਾਰ ਉਹਨਾਂ ਨੂੰ ਇਹ ਲੱਗ ਰਿਹਾ ਹੁੰਦਾ ਕਿ ਜੇ ਉਹ ਬੀਜੇਪੀ ਦੇ ਹੱਕ ਦੇ ਵਿੱਚ ਨੇ ਤਾਂ ਬੀਜੇਪੀ ਪਾਰਟੀ ਸਾਰਾ ਕੁਝ ਠੀਕ ਕਰ ਰਹੀ ਹੈ, ਪਰ ਜੇ ਉਹ ਕਿਸੇ ਹੋਰ ਪਾਰਟੀ ਨੂੰ ਬਿਲੋਂਗ ਕਰਦੇ ਆ, ਉਹਨਾਂ ਦੇ ਥਾਟਸ ਜਾਂ ਉਹਨਾਂ ਦੇ ਵਿਚਾਰ ਕਿਸੇ ਹੋਰ ਪਾਰਟੀ ਦੇ ਨਾਲ ਅਲਾਈਨਡ ਨੇ, ਤਾਂ ਫਿਰ ਉਹ ਸਾਰਿਆਂ ਨੂੰ ਲੱਗਦਾ ਕਿ ਉੱਥੇ ਬਹੁਤ ਵੱਡਾ ਪ੍ਰਭਾਵ ਹੈ ਜਿਹੜੀਆਂ ਏਜੰਸੀਜ਼ ਦੇ ਉੱਪਰ, ਈਡੀ ਤੋਂ ਲੈ ਕੇ ਸੀਬੀਆਈ ਤੋਂ ਲੈ ਕੇ ਜਾਂ ਹੋਰ ਵੱਖ-ਵੱਖ ਜਿੰਨੀਆਂ ਵੀ ਸੰਸਥਾਵਾਂ ਨੇ, ਜਿਹੜੀਆਂ ਇਸ ਤਰ੍ਹਾਂ ਦੀਆਂ ਏਜੰਸੀਜ਼ ਨੇ, ਉਹ ਕਠਪੁਤਲੀ ਬਣ ਕੇ ਕੰਮ ਕਰਦੀਆਂ ਅਤੇ ਜਿੱਧਰ ਨੂੰ ਸਰਕਾਰ ਚਾਹੁੰਦੀ ਹੈ ਉਸੇ ਤਰੀਕੇ ਦੇ ਨਾਲ ਉਹਨਾਂ ਦੇ ਕੋਲੋਂ ਕੰਮ ਲੈ ਜਾਂਦੇ ਆ। ਇਸ ਗੱਲ ਦੇ ਉੱਤੇ ਕੋਈ ਕਮੈਂਟ ਦੇਣਾ ਹੋਵੇ? देखो मैं ਤੁਹਾਨੂੰ ਇੱਕ ਗੱਲ ਕਹਾਂਗਾ, ਸਭ ਤੋਂ ਵੱਡੀ ਜਿਹੜੀ ਡਿਬੇਟ ਕੰਟਰੀ ਵਿੱਚ ਚੱਲਦੀ ਹੈ ਈਵੀਐਮ ਨੂੰ ਲੈ ਕੇ ਚੱਲਦੀ ਹੈ। ਪੰਜਾਬ ਇਲੈਕਸ਼ਨ ਜਿੱਤ ਗਿਆ ਆਮ ਆਦਮੀ ਪਾਰਟੀ, ਈਵੀਐਮ ਠੀਕ ਹੈ। ਦਿੱਲੀ ਵਿੱਚ ਇਲੈਕਸ਼ਨ ਜੇ ਅਗਰ ਈਵੀਐਮ ਦਾ ਮਸਲਾ, ਮਤਲਬ ਮੈਂ ਉਹਨਾਂ ਨੂੰ ਕਹਿੰਦਾ ਜਿਹੜੇ ਲੋਕ ਸਵਾਲੀਆ ਨਿਸ਼ਾਨ ਔਰ ਕਨਸਪੀਰੇਸੀ ਥਿਊਰੀਜ਼ ਬਿਲੀਵ ਕਰਦੇ ਨੇ, ਤੇ ਇੱਕ ਸਵਾਲ ਮੇਰਾ ਉਹਨਾਂ ਵਾਸਤੇ ਹੈ, ਤੁਸੀਂ ਕਹਿੰਦੇ ਹੋ ਕਿ ਕੇਜਰੀਵਾਲ ਨੂੰ ਅਰੈਸਟ ਇਸ ਕਰਕੇ ਕੀਤਾ ਕਿ ਕੇਜਰੀਵਾਲ ਨੂੰ ਹਰਾ ਨਹੀਂ ਸਕਦੀ ਸੀ ਬੀਜੇਪੀ, ਤੇ ਠੀਕ ਹੈ ਇੱਕ ਪਲ ਵਾਸਤੇ ਅਸੀਂ ਉਹਨਾਂ ਦੀ ਗੱਲ ਮੰਨ ਲੈਂਦੇ ਹਾਂ ਕਿ ਕੇਜਰੀਵਾਲ ਨੂੰ ਬੀਜੇਪੀ ਨਹੀਂ ਹਰਾ ਸਕਦੀ ਸੀ, ਠੀਕ ਹੈ ਬੀਜੇਪੀ, ਕਿਉਂਕਿ ਐਟ ਦ ਐਂਡ ਆਫ ਦ ਡੇ ਡੈਮੋਕ੍ਰੇਸੀ ਵਿੱਚ ਜਨਤਾ ਡਿਸਾਈਡ ਕਰਦੀ ਹੈ। ਲੇਕਿਨ ਅਗਰ ਈਵੀਐਮ ਦਾ ਇਸਤੇਮਾਲ ਕਰਦੇ ਹੁੰਦੇ ਤੇ ਈਵੀਐਮ ਵੁੱਡ ਹੈਵ ਬੀਨ ਯੂਜ਼ਡ ਅਗੇਂਸਟ ਕੇਜਰੀਵਾਲ ਆਲਸੋ, ਤੇ ਆਰਾਮ ਨਾਲ ਰਹਾ ਕੇ ਇਟ ਵੁੱਡ ਹੈਵ ਬੀਨ ਬੀਜੇਪੀ ਸਰਕਾਰ, ਤੇ ਉੱਥੇ ਕਿਉਂ ਨਹੀਂ ਈਵੀਐਮ ਯੂਜ਼ ਕਰ ਪਾਏ ਇੰਨੀ ਦੇਰ ਤੋਂ? ਤੇ ਮੇਰੇ ਖਿਆਲ ਵਿੱਚ ਕਨਸਪੀਰੇਸੀ ਥਿਊਰੀਜ਼ ਬਿਲੀਵ ਨਹੀਂ ਕਰਨਾ ਚਾਹੀਦਾ। We should give them a free hand. Yes, there can be a bad fish in anywhere. हो सकता है कोई ऑफिशियल गलत हो सकता है, लेकिन इंस्टीट्यूशन और ऑर्गेनाइजेशन गलत नहीं होती, and they work as per their framework. ਸੋ ਲਾਸਟ ਸਰ ਆਪਣੇ ਕਲੋਜ਼ਿੰਗ ਰਿਮਾਰਕਸ ਦੇ ਦਿਓ ਤੇ ਫਿਰ ਆਉਣ ਵਾਲੇ ਦਿਨਾਂ 'ਚ ਦੁਬਾਰਾ ਫਿਰ ਕੋਸ਼ਿਸ਼ ਕਰਦੇ ਤੁਹਾਡੇ ਨਾਲ ਗੱਲ ਕਰੀਏ। दोस्ती और दुश्मनी की तकरीरों को बदलते देखा, हमने अपने आशियाने की तस्वीरों को बदलते देखा, वो सूखे पत्ते वो मकड़ी के जाले, हमने अपने आशियाने की तस्वीरों को बदलते देखा। यानी कि अपने हिसाब नाल तकरीरा और दलीला बना दें। पॉलिटिशियंस आर लाइक दैट एंड दे ट्राई टू ऑलवेज टर्न थिंग्स इन देयर फेवर। फॉर राइट नाउ द केजरीवाल ਨੂੰ लगता है कि sympathy wave is really going to work, but I think मैं again I'll say the same thing, ਜਿਹੜੀ जनता है ना ये सब जानती है, they will decide about fate of particular party, particular person। ईवीएम जैसे बटन दबान के दे विल कीप एवरीथिंग इन माइंड। अगर उन्होंने लगता है कि केजरीवाल इज ए विक्टिम तो अकॉर्डिंगली बटन दबेगा, अगर उन्होंने लगता है कि ही इज रियली ए विलन तो बटन उस तरह ही दबेगा। तो इस करके लेट्स वेट फॉर दैट, बट फॉर टाइम बिंग मैं कहूंगा कि इन्वेस्टिगेशन चल रही है। एज ए कस्टोडियन ऑफ लॉ ही शुड हैव अलाउड द लॉ एनफोर्समेंट एजेंसी टू वर्क। उन्होंने काम करन देंदी, उन्होंने समन ते हाजिर होना सी, उन्होंने सवाल का जवाब देना सी, बिकॉज मिस्टर क्लीन नू कदे भी डरना नहीं चाहिए सी अगर मिस्टर क्लीन है। This is what actually, this is a thumb rule for each and every person, for me, for you, for Kejriwal, for everybody। ਪ੍ਰਦੀਪ ਜੀ ਬਹੁਤ ਸ਼ੁਕਰੀਆ ਸਰ, ਥੈਂਕ ਯੂ ਸੋ ਮਚ ਅੱਜ ਦੇ ਟਾਈਮ ਦੇ ਲਈ, ਧੰਨਵਾਦ ਤੁਹਾਡਾ ਵੀ। ਭੁਪਿੰਦਰ ਜੀ ਤੁਹਾਡਾ ਵੀ ਬਹੁਤ ਸ਼ੁਕਰੀਆ ਸਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਸ਼ੁਕਰੀਆ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਜੀ ਮੀਡੀਆ ਗਰੁੱਪ।